और पहले दिन एडवांस बुकिंग खुलन ते 1500 टिकटां जड़ियां साहब की तालियां मारो जिन्होंने जट बॉयज 25 किले वाली सुदृढ़ फिल्मा दिखाई तो जी कुलचे छोले फिल्म है इन्हों की लिखी है इन्हों की डायरैक्ट की है क्योंकि तुहाडे शहर दे आए अंबरसर के हुण मारो तालियां क्योंकि देखो असी कोई असी फायदा लिया कुलचे छोले का कुलचे छोले तो पहले ही महाराज की धरती के इतने पानी के बने हुए पूरे वर्ल्ड च फेमस है असी तो सिरे के सहारे अपना नाम चमका रहे हैं भी जिहड़ा साडा टैलेंट है साडी मेहनत अगे आ जाए तो बाकी मैं माइक हैंड ओवर करदा हुंदा सब नूं पहलां जिन्हें भी इतने दोस्त मौजूद ने मैं सारे कहूँगा कि मैं इस शहर का ही वासी हाँ इतों जाके मेहनत की आम घर उठ के इतों का फिल्मी सफर जो पहली तुम मेरी फिल्म देखी होगी जट बॉयज पुत जटा दे 25 किले तो यह फिल्म बहुत सोहनी बनी है अपने शहर की कहानी है पूरी सपोर्ट कर दौ जिन्हें नहीं भी देखनी वह भी देखे जाके अपने दोस्तों को लिजा के 11 तरीक परसों लगनी है फिल्म एक बार पता लग जाए कि अंबरसर दीजिए चीज़ा कोई मतलब एवें नहीं है खास आ बाबे की धरती आ इतों जी लहर उठती है फिर एंड करा दें फिल्म भी तुम उस इरादे न देखनी है कि जिथे जिथे एक बार थोड़िया जी कूक वा लोगों के शहर में भी पै जा पता लगे कि फिल्म वधिया बनी है साड़ी जे तुसी गोरिया के पीजे जिहड़े खांदे हो रज रज के तो साढ़े कुलचे भी गोरे खा सकते हैं ये गल नूं आपां मुख रखांगे इस करके फिल्म देखनी है कि असी घट नहीं है किसी तो असी इत्थे भी धक्क पा सकते हैं असी गोरिया के नौकर नहीं बणांगे असी अपने ही देश दे विच कई काम कर सकते हैं ये फिल्म वो मैसेज देती है तो जिन्हें भी मेरी पहली फिल्म का एक बहुत डायलॉग हिट सी आटे दे दीवे नहीं बाली दे मिठिया जिन्हां नूं अंदर रखिया चूहे खांदे आ ते बाहर रखिया कुत्ते इस तरह ये फिल्म दे विच भी बहुत सारिया चीज़ां तुहानूं अलग अलग मिलणगियां तुसीं जरूर देखो ते जाके अपनी अपनी स्टोरियां टैग करो अपने दोस्तां नूं लैके जाओ धन्नवाद थैंक यू सो मैं इस फिल्म के डायलॉग राइटर ने टाटा बैनीपाल टाटा बैनीपाल तो लग रहा होगा तुम्हें बहुत तगड़ा 6 फुट का बंदा आ रहा दिलराज वर्गा आप सॉरी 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 टाटा भाई बहुत शरारती बंदे आ साडे पुराने जिहड़े बजुर्ग सीगे ना फट्टा दे मोरनियां बनाते होंगे भलवान होंगे हर एक दे पुराने नाने दादे दे बनिया अजकल तो हम टैटू बन गए हाँ जी कि मत्थे ते वो तो हम तुहानू पता होगा आवांगा पिंड वीरे पिंड भी आवागा गाँव वालों इन्हां बारे मैं दसन लग्या बड़े शरारती टाटा भाई तो इन्हों लगे मैं भी बनावा यार हूँ इन्हों देखो हिसाब ना ध्यान नेरी आँधी फड़ना पैंदा इन्हों टाटा टाटा भाई उत्थे मेले चल गए इतने अंबरसर जा के इन्होंने पेंट लाती मतलब पाया ही कच्छा थले कहिंदा बना दे भाई जट दे पट दे मोरनी उन्हें देखी कहिंदा रहन दो भाई भुखी मर जानी भाई सॉरी मैं कहती गल हूँ तुम बखी भरती मेरी फिर हसा के अंश न बुलाने इस शहर का बच्चा हाँ टाटा भाई तो पहला तुहाडे शहर का बच्चा अंश इहदे वास्ते जोरदार तालियां बड़ा वधिया एक्टर है अंश सत श्री अकाल जी सारयां नूं ते अपनी 11 नवंबर नूं फिल्म आ रही है कुलचे छोले तुसीं सारे वेखे आए हो जिवें आप सब नूं पता कि अपने अमृतसर दे सब तो ज़्यादा मशहूर खाने वाली चीज़ नाश्ते दे विच कुलचे छोले है ते नाल आपां नूं चटनी भी बहुत पसंद है फिर आप इस फिल्म का नाम ही रख्या हो जा ये चढ़ती आगू बहुत खट्टी मिठिया चीज़ा वेखन मिलूगियाँ तुम जरूर वेख के आयो वेख के दस्यो तुम कि लगी उम्मीद नहीं करनी तुम मैं दसदा कि बहुत वधिया फिल्म है तुम वेख के जरूर आयो थैंक यू ब्रदर थैंक यू गॉड ब्लेस यू टाटा भाजी ठीक है ते, अच्छा ते जन्नत जन्नत ना तुम गल करनी चाहते हो करनी है अच्छा किदा तू नंबर लैना फिर मामा करनी आया इधर आ जरा आ जरा कहने करनी है आ जा आ हूँ आ जा करा ये मतली रखी दे प्यार करी दा जन्नत और ते जन्नत आ गया जन्नत डर तू डरी जन्ना मामा जन्नत नहीं तेन नहीं बुला
बहुत बहुत स्वागत है तुहाडा। की नाम है वीरे? करण। हाँ जी। अर्जुन कित्थे? अर्जुन घरे बैठा। घरे तुहानू छड्या होया है बाहर। होर किदां जन्नत नाल गल करनी किदां? मैं बहुत वधिया हुंदियां वा ते मतलब बहुत ही वधिया रील्स तुसीं बणांदी ए, मतलब हर एक तां सिखण नूं कुछ मिलदा है। बंदा शरारती लगदा। देखो वेरी गुड वेरी। देखो मैं पता एक गल कहां, मजाक दा मजाक इत्थे आने लई ਭਾਵੇਂ ਇੱਕ ਤਰ੍ਹਾਂ ਮੰਚ 'ਤੇ ਆਉਣ ਲੱਗੇ ਸੀ, ਸਾਡੇ ਭਲਵਾਨਾਂ ਨੇ ਰੋਕਤਾ ਕਿਉਂਕਿ ਉਹ ਕਹਿੰਦੇ ਵੀ ਅਸੀਂ ਜੰਨਤ ਨੂੰ ਬੜਾ ਪਿਆਰ ਕਰਦੇ ਨਾ, ਉਹ ਵੀ ਉਹਨਾਂ ਦਾ ਡੋਲੇ ਦੇਖੋ, ਸਾਡੀਆਂ ਡੋਲੀਆਂ ਦੇਖੋ, ਅਤੇ ਬਾਟੇ ਬਾਈ ਵਾਸਤੇ ਜ਼ੋਰਦਾਰ ਤਾੜੀਆਂ। ਦੇਖੋ ਇਹੀ ਖਾਸੀਅਤ ਹੈ ਅੰਮ੍ਰਿਤਸਰ ਦੀ, ਜੋ ਦਿਲ 'ਚ ਆ ਉਹ ਬਾਹਰ 'ਚ ਹੈ ਨਾ। ਅਤੇ ਜੰਨਤ ਲਓ ਆ ਤੁਹਾਡੇ ਤੋਂ, ਤੁਹਾਨੂੰ ਟਿਕਟ ਮਿਲਣ ਲੱਗੀ ਭਾਅ ਜੀ, ਇੱਕ ਤੇਰੀ ਜੰਨਤ ਦੀ। ਆਹੋ ਤਾਂ ਮੈਂ ਇਹ ਥੋੜ੍ਹੀ ਦੇਣ ਲੱਗਾ, ਉਹਦੀ ਗੱਲ ਕਰ ਰਿਹਾ। ਤੂੰ ਮਾਮਾ ਕਿਹੜਾ ਆਈਡੀਆ ਲੈ ਕੇ ਬੈਠਾ ਵਾ, ਇਹਨੂੰ ਤੋਰਦੀ ਨਾਲ ਕਰ, ਬੜਾ ਸ਼ਰਾਰਤੀ ਹੈ ਹੈ, ਨੜਾਈਏ ਵੀ ਤਾਂ ਸਾਬਣ ਵੀ ਲੈ ਕੇ ਆਈਏ। ਦਿਓ ਥੈਂਕ ਯੂ ਸੋ ਮਚ ਵੀਰੇ। ਫੋਟੋ ਖਿੱਚ ਯਾਰ, ਮੁੰਡੇ ਦੀ ਫੋਟੋ ਖਿੱਚ ਯਾਰ। ਆਹੋ ਥੈਂਕ ਯੂ ਜੈਨਾ ਜੀ। ਅਬ ਆਪ ਖੜੇ ਨਹੀਂ ਕਿ ਬੈਠੇਗੀ ਯਹਾਂ ਪੇ? ਬੈਠੇਗੀ ਪਲੀਜ਼। ਦਿਲਰਾਜ ਜੀ ਨੇ ਲੈ ਜਾਈਏ, ਬਹੁਤ ਸੇ ਸ਼ਿਕਾਰੀ ਯਹਾਂ ਘੁੰਮ ਰਹੇ ਹੈ। और तो आप पूरे अपने बाहुबली, तो आप जन्नत जी को पूरे सुरक्षा सहित वहां पे बिठाइए। इस धरती के नाते जिन्हें बड़े बड़े कलाकार पैदा किए, जिन्हें पूरी दुनिया च नाम रोशन किया, तो पहला शर्टलैस हीरो कौन से पता? रुस्तम अहमद दारा सिंह साहब, वो पट्टी पिंड तो सके, पता किसी अंबरसर। ਅਤੇ ਮੈਂ ਜਦੋਂ ਉਹਨਾਂ ਨੂੰ ਪਹਿਲੀ ਵਾਰ ਮਿਲਿਆ ਸੀਗਾ ਨਾ, ਅਤੇ ਮੈਂ ਉਹਨਾਂ ਦਾ ਫੈਨ ਬਚਪਨ ਤੋਂ ਹੈ ਹੁੰਦਲ ਭਾਅ ਜੀ। ਮੈਂ ਜਦੋਂ ਪਹਿਲੀ ਵਾਰ ਉਹਨੂੰ ਕਿਹਾ, ਮੈਂ ਕਿਹਾ ਭਾਅ ਜੀ ਪੈਰੀ ਪੈਣਾ, ਪੈ ਜਾਓ ਭਾਈ, ਮੁਝੇ ਕੁਛ ਬੋਲਣ ਦੀ ਜ਼ਰੂਰਤ ਨਹੀਂ ਹੈ, ਮੁਝੇ ਪਤਾ ਹੈ ਤੁਮ ਕਿਆ ਕਹਿਣਾ ਚਾਹਤੇ ਹੋ। ਮੈਂ ਕਿਹਾ ਸਰ ਆਪਕੋ ਕੈਸੇ ਪਤਾ? ਕਿਉਂਕਿ ਹਮਾਰੀ ਉਮਰ ਮੈਂ ਚਿਹਰਾ ਦੇਖ ਕੇ ਪਤਾ ਚੱਲ ਜਾਤਾ ਹੈ ਲੜਕਾ ਲੜਕੀ ਮੈਂ ਕਿਆ ਚੱਲ ਰਹਾ। ਮੈਂ ਕਿਹਾ ਅੱਛਾ ਸਰ, ਮੈਂ ਕਿਹਾ ਮੇਰੀ ਬਾਤ ਸੁਣੀਏ ਸਰ, ਮਤਲਬ ਆਪ ਇਤਨੇ ਅਮੀਰ ਹੋ ਗਏ ਬੰਦੇ, ਲੇਕਿਨ ਅਭੀ ਆਪਕੀ ਮਤਲਬ ਪੰਜਾਬੀ ਹਿੰਦੀ ਮਿਕਸ ਹੈ, ਉੱਲੂ ਕੇ ਪੱਠੇ ਐਸੀ ਬਾਤ ਨਹੀਂ ਹੈ, ਮੇਰੀ ਤਾਂ ਅੰਗਰੇਜ਼ੀ ਬੜੀ ਟੈਟ ਹੈ। ਤੀਜੀ ਕਲਾਸ ਮੈਂ ਲੂੰਬੜੀ ਕੈਸੇ ਸੁਣਾ ਤਾ, ਸੁਣ ਲਓ। ਬਾਂਸ ਦੇਰ ਵਾਜੇ ਲੂੰਬੜੀ, ਸ਼ੀ ਵਾਜ ਮੇਰੀ ਹੰਗਰੀ, ਸ਼ੀ ਵਾਜ ਮੇਰੇ ਖੇਤ ਤੋਂ ਮੈਂ ਆ ਗਈ, ਆਏ ਵਾਜ ਗਿਆ ਕੱਢਣੇ, ਸ਼ੀ ਵਾਜ ਆਕੜ ਪਈ, ਆਈ ਸੇ ਨਿਕਲ ਬਾਹਰ, ਸ਼ੀ ਸੇ ਨਹੀਂ ਨਿਕਲਣਾ, ਆ ਵਾਜ ਨੇ ਡੰਡਾ ਮਾਰਾ, ਸ਼ੀ ਵਾਜ ਮਰ ਗਈ। ਮੋਰਲ, ਲੂੰਬੜੀ ਮੇਰੇ ਖੇਤ ਤੋਂ ਮੈਂ ਕਿਉਂ ਆਈ, ਨਾ ਆਤੀ ਨਾ ਜਾਨ ਸੇ ਜਾਤੀ, ਜੈ ਸ਼੍ਰੀ ਰਾਮ। बड़ा औखा प्रश्न पूछे तू, बोलो बोलो बोलो। ਚੱਗੀ ਤਾਂ ਉਹ ਹੀਰੋ ਹੈ, ਤੂੰ ਬਹਿ ਜਾ ਹੁਣ, ਗੱਲ ਬੋਲਦਾ। ਹਾਂਜੀ, ਕੋਈ ਹੋਰ ਬੋਲੋ, ਥੋੜਾ ਉੱਚੀ, ਸਹੀ ਬੋਲਦੇ ਨੇ ਕਾਲਾ? ਹਾਂ ਸਹੀ ਬੋਲਿਆ, ਪੱਕਾ? ਆ ਜਾਓ ਭਾਜੀ ਆ ਜਾਓ, ਵੈਰੀ ਗੁੱਡ। ਪਰ ਉਹ ਕਾਲਾ ਦੇ ਕਿਸੇ ਐਂਗਲ ਤੋਂ ਲੱਗ ਨਹੀਂ ਰਹੇ। ਦੇਖੋ ਦੇਖੋ, ਦਿਲ ਨਹੀਂ ਕਾਲਾ ਹੋਣਾ ਚਾਹੀਦਾ, ਬਾਕੀ ਕੋਈ ਗੱਲ ਨਹੀਂ। ਤੁਸੀਂ ਇਹਨਾਂ ਨੂੰ ਇਹ ਦੇ ਦਿਓ ਮੂਵੀ ਟਿਕਟ। ਭਾਜੀ ਕੀ ਨਾਮ ਭਾਜੀ ਤੁਹਾਡਾ? ਵਿਕਾਸ। ਕਿੱਥੋਂ ਭਾਜੀ, ਕੀ ਕਰਦੇ ਕੰਮ? ਮੈਂ ਐਜ਼ ਇੰਜੀਨੀਅਰ ਵਰਕ ਕਰਦਾ। ਇੰਜੀਨੀਅਰ ਵਰਕ ਕਰੋ, ਚਲੋ ਆ ਲਓ ਭਾਜੀ, ਸਾਡੇ ਵੱਲੋਂ ਸਾਡੀ ਟੀਮ ਵੱਲੋਂ ਤੁਹਾਨੂੰ ਪਿਆਰ।
थैंक यू फिल्म देख के आए एक तुम देती है भाभी जी भी तुम खरीद लाई ठीक है थैंक यू आप खुद खुद मिर्ची के ऑफिस आ रहे खुद मिर्ची रेडियो जलंधर थोड़ा अपने बंदे अगे फेस बनाओ बना जो अगे आओ भाई इधर टीम आ जाओ अपनी इधर पीछे इधर उधर साइड से भी चल रही है नाल नाल कवर कर पिछले तीन चार घंटे तो कर रहे हैं जब तक वो आ रहे मैं क्या शांति ना आ रहा Bye.
लो जी अज मेरे नाल है कैंट परसनैलिटी टैलेंट इन्हां च कुट कुट के भरिया होया और मैं इहो जे जिहड़े जोड़े आ इहो जे मेहनती बंदे उन्हां लई फिल्म बनाई है कुलचे छोले ते इहनां इह बनाउंदे ने पीजे। सत श्री अकाल जी, क्या बात है। और
ਦੇਖਣਾ ਨਾ ਭੁੱਲਿਓ ਕੁਲਚੇ ਛੋਲੇ 11 ਨਵੰਬਰ ਨੂੰ ਇਹ ਸਾਡੇ ਵਰਗੇ ਬੰਦਿਆਂ ਦੀ ਫਿਲਮ ਆ ਆਮ ਬੰਦੇ ਦੀ ਕਹਾਣੀ ਠੀਕ ਹੈ ਆਮ ਬੰਦੇ ਜਦੋਂ ਫੱਟੇ ਚੱਕਦੇ ਆ ਨਾ ਤਾਂ ਦੁਨੀਆ ਦੇਖਦੀ ਆ ਬਿਲਕੁਲ ਕਿਉਂ ਜੀ ਬਿਲਕੁਲ ਜੀ ਬਿਲਕੁਲ ਤੇ ਜੇ ਇਹਨਾਂ ਕੋ ਖਾਣੇ ਆ ਕੁਲਚੇ ਛੋਲੇ ਸਿਨੇਮੇ ਹੀ ਦੇਖਣੇ ਲਓ ਜੀ ਮਿਰਚੀ ਦੇ ਆਫਿਸ ਦੇ ਵਿੱਚ ਆ ਤੇ ਨਾਲ ਮਿਰਚੀ ਵਰਗੇ ਹੀ ਕਹਿ ਸਕਦੇ ਆ ਮਿਰਚੀ ਵਰਗੇ ਹੀ ਨਾ ਜੀ ਸਾਡੇ ਨਾਲ ਆ ਇਹਨਾਂ ਦੀ ਆਵਾਜ਼ ਵੀ ਘੈਂਟ ਆ ਮਤਲਬ ਪੂਰੀ ਮਿਰਚੀ ਵਰਗੀ ਆਵਾਜ਼ ਆ ਤੇ ਇਹਨਾਂ ਨੇ ਹੁਣ ਜਿਹੜੇ ਸਾਡੀ ਕਾਸ ਸਾਰੀ ਪਹੁੰਚੀ ਹੋਈ ਆ ਕੁਲਚੇ ਛੋਲੇ ਜਿਹੜੇ ਘਰ ਘਰ ਪਹੁੰਚਾਉਣੇ ਆ 11 ਨਵੰਬਰ ਨੂੰ ਜਿਹੜੇ ਸਾਡੀ ਫਿਲਮ ਆ ਰਹੀ ਆ ਧੰਨਵਾਦ ਤੁਹਾਡਾ ਜੀ ਸ਼ੂਟ ਕੌਣ ਕਰ ਰਿਹਾ ਬਠਿੰਡੇ ਮਿਲਣਗੇ ਤੁਹਾਨੂੰ ਬਿਲਕੁਲ ਬਠਿੰਡੇ ਆਵਾਂਗੇ ਆਪਾਂ ਪੱਕਾ ਚਲੋ ਜੀ ਠੀਕ ਹੈ ਜੀ 11 ਨਵੰਬਰ ਨੂੰ ਮਿਲਦੇ ਆ ਕੁਲਚੇ ਛੋਲੇ ਆਵਾਜ਼ ਸੀ ਸਿਮਰ ਸੇਠੀ ਔਰ ਦਿਲਰਾਜ ਗਰੇਵਾਲ ਔਰ ਸੁਣਨੇ ਵਾਲੇ ਥੇ ਹੁੰਦਲ ਟਾਟਾ ਰਮਨ ਸਿਮਰ ਔਰ ਮੇਰੀ ਬਾਂਹ ਵੀ ਥੱਕ ਗਈ ਹੁਣ ਮੇਰੀ ਬਾਂਹ ਵੀ ਥੱਕ ਗਿਆ ਅਬ ਹਵਾਏ ਹੀ ਕਰੇਂਗੀ ਰੋਸ਼ਨੀ ਕਾ ਫੈਸਲਾ ਜਿਸ ਦੀਏ ਮੇਂ ਤੇਲ ਹੋਗਾ ਜਲਤਾ ਹਾਂਜੀ ਦੋਸਤੋ ਅੱਜ ਜਲੰਧਰ ਦੇ ਵਿੱਚ ਦੂਜਾ ਦਿਨ ਆ ਪ੍ਰਮੋਸ਼ਨ ਦਾ ਕੁਲਚੇ ਛੋਲੇ ਅੱਜ ਐਡਵਾਂਸ ਬੁਕਿੰਗ ਜਿਹੜੀ ਆ ਓਪਨ ਹੋ ਚੁੱਕੀ ਆ ਫਟਾਫਟ ਟਿਕਟਾਂ ਬੁੱਕ ਕਰ ਲਓ ਅਤੇ ਅੱਜ ਦਾ ਕੀ ਹੋ ਰਿਹਾ ਤੁਹਾਨੂੰ ਜਲਦੀ ਦਿਖਾਉਂਦੇ ਹਾਂ ਪ੍ਰੈਸ ਕਾਨਫਰੰਸ ਜਲਦੀ ਸ਼ੁਰੂ ਹੋਣ ਜਾ ਰਹੀ ਹੈ ਦਿਲਰਾਜ ਪਹੁੰਚ ਚੁੱਕਿਆ ਹੈ ਹੈਲੋ ਹੈਲੋ ਭਾਅ ਜੀ ਹੈਲੋ ਭਾਅ ਜੀ ਦੂਜਾ ਦਿਨ ਆ ਪ੍ਰਮੋਸ਼ਨ ਦਾ ਭਾਅ ਜੀ ਦੇ ਵਲੌਗ ਚੈੱਕ ਕਰਿਆ ਕਰੋ ਭਾਅ ਜੀ ਹੁਣ ਵਲੌਗ ਦੇ ਵਿੱਚ ਆਈ ਥਿੰਕ ਰੈਗੂਲਰ ਹੋ ਚੁੱਕੇ ਨੇ ਜਿਵੇਂ ਕੁਲਚੇ ਛੋਲੇ ਨਾਲ ਛੋਲੇ ਕੁਲਚੇ ਨਾਲ ਜੁੜੇ ਹੋਏ ਆ ਤੇ ਹੁਣ 11 ਨਵੰਬਰ ਨੂੰ ਤੁਸੀਂ ਜੁੜ ਜਾਣਾ ਸਿਨੇਮਾ ਘਰਾਂ ਦੇ ਵਿੱਚ
ਸੋ ਅਸੀਂ ਹੈਗੇ ਇਸ ਟਾਈਮ ਜਲੰਧਰ ਦੇ ਅੰਦਰ ਅਤੇ ਕਹਿੰਦੇ ਬੰਦਾ ਪੂਰੇ ਪੰਜਾਬ 'ਚ ਪ੍ਰਮੋਸ਼ਨ ਕਰ ਆਵੇ, ਜਿਹੜਾ ਬੰਦਾ ਇੱਥੇ ਆ ਕੇ ਕਾਲਜਾਂ 'ਚ ਲਵਲੀ ਯੂਨੀਵਰਸਿਟੀ ਨਹੀਂ ਗਿਆ, ਉੱਥੋਂ ਦੀਆਂ ਕੂਕਾਂ ਚੀਕਾਂ ਦੇ ਆਸ਼ੀਰਵਾਦ ਨਹੀਂ ਲਏ, ਫਿਰ ਉਹ ਥੋੜ੍ਹਾ ਕੱਚਾ ਕੰਮ ਰਹਿ ਜਾਂਦਾ ਅਤੇ ਸਾਡੇ ਕੁਲਚੇ ਛੋਲੇ ਅਸੀਂ ਕੱਚੇ ਛੱਡਣੇ ਨਹੀਂ। ਇਸ ਕਰਕੇ ਇਸ ਟਾਈਮ ਅਸੀਂ ਰਮਾਡਾ ਹੋਟਲ ਜਿੱਥੇ ਪ੍ਰੈਸ ਕਾਨਫਰੰਸ ਹੈ ਇੱਥੇ ਫਿਰ ਮੁਖਾਤਿਬ ਹੋਣ ਤੋਂ ਬਾਅਦ ਜਾਵਾਂਗੇ ਟੈਨ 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 ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ, ਨੇੜੇ ਤੜੇ ਦੇ ਬੰਦੇ ਆ ਜਾਓ, ਉੱਥੇ ਪੂਰੀ ਟੀਮ ਆ ਰਹੀ ਹੈ, ਦਿਲਰਾਜ ਗਰੇਵਾਲ, ਜਨਰਲ ਜ਼ਬੇਰ ਐਂਡ ਹੋਰ ਬੜੇ ਬੰਦੇ ਜਿਹੜੇ ਤੁਹਾਨੂੰ ਉੱਥੇ ਦੇਖਣ ਨੂੰ ਮਿਲਣਗੇ। ਸੋ ਹੁੰਦਲ ਸਾਹਿਬ ਜਿਹੜੇ ਸਾਡੇ ਡਾਇਰੈਕਟਰ ਸਾਹਿਬ ਆ ਉਹ ਇਸ ਟਾਈਮ ਵੀਡੀਓ ਬਣਾ ਰਹੇ ਆ ਕਿਉਂਕਿ ਉਹ ਪਿੱਛੇ ਹੈਗੇ ਤਾਂ ਅਸੀਂ ਚਮਕ ਰਹੇ ਹਾਂ, ਅਤੇ ਬਾਕੀ ਇੱਦਾਂ ਦੀਆਂ ਕਈ ਗੱਲਾਂ ਤੁਹਾਨੂੰ ਲਾਈਵ ਵੀ ਦੱਸਾਂਗੇ। ਬਾਕੀ ਇੱਕ ਖੁਸ਼ੀ ਦੀ ਹੋਰ ਗੱਲ ਦੱਸਾਂ, ਜਿਹੜੇ ਆ ਜਰਾ ਦੱਸਿਓ ਨਾ ਕਿਸੇ ਨੂੰ ਐਡਵਾਂਸ ਬੁਕਿੰਗ ਸ਼ੁਰੂ ਹੋ ਗਈ ਹੈ ਮਹਾਰਾਜ, ਜਿਨ੍ਹਾਂ ਦੀ ਸਹੇਲੀਆਂ ਆ ਉਹ ਵੀ, ਜਿਹਨਾਂ ਦੀਆਂ ਨਹੀਂ ਹੈਗੀਆਂ ਉੱਥੇ ਮਿਲ ਜਾਣਗੀਆਂ। ਅਤੇ ਕੁਲਚੇ ਛੋਲੇ ਐਡਵਾਂਸ ਬੁਕਿੰਗ ਸਟਾਰਟ ਹੋ ਚੁੱਕੀ, 11 ਨੰਬਰ ਆ ਜਾਓ ਫਟਾਫਟ। ਮੈਂ ਤਾਂ ਯਾਰ ਮੈਂ ਵੀ ਕਰਾਉਣਾ, ਇੱਕ ਮਿੰਟ ਮੈਂ ਕਰ ਲਵਾਂ ਯਾਰ ਮੁੱਖ ਭਾਅ ਜੀ ਬਾਅਦ ਚੋਂ ਕਰ ਤੁਸੀਂ ਆਪਣੀਆਂ ਗੱਲਾਂ ਮਾਰੀਆਂ ਨੇ। ਸਾਡੀ ਫਿਲਮ ਦੀ ਹੀਰੋਇਨ ਚੰਨਾ ਜਵੇਰ ਜੀ ਪਹੁੰਚ ਚੁੱਕੇ ਨੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਐਂਡ ਹੈਪੀ ਗੁਰਪੁਰਬ। ਅਤੇ ਕੁਲਚੇ ਛੋਲੇ ਦਾ ਪ੍ਰਮੋਸ਼ਨਲ ਟੂਰ ਚੱਲ ਰਿਹਾ ਹੈ ਅਤੇ ਅਸੀਂ ਜਲੰਧਰ ਵਿੱਚ ਹੈ ਐਂਡ ਸਾਨੂੰ ਬਹੁਤ ਹੀ ਅਮੇਜ਼ਿੰਗ ਰਿਸਪੋਂਸ ਮਿਲ ਰਿਹਾ ਹੈ ਔਰ ਸਾਨੂੰ ਬਹੁਤ ਜ਼ਿਆਦਾ ਲੋਕ ਪਿਆਰ ਦੇ ਰਹੇ ਹੈ, ਬਹੁਤ ਸਪੋਰਟ ਕਰ ਰਹੇ ਨੇ ਅਤੇ ਬਹੁਤ ਹੀ ਜ਼ਿਆਦਾ ਗ੍ਰੇਟਫੁਲ ਫੀਲ ਕਰ ਰਹੇ ਹਾਂ ਅਸੀਂ ਅਤੇ ਵੈਰੀ ਐਕਸਾਈਟਿਡ। ਥੈਂਕ ਯੂ। ਜਸਵੰਤ ਜੀ ਮਿਮਿਕਰੀ ਦੀ ਗੱਲ ਕਰੀਏ ਤਾਂ ਅਸੀਂ ਤੁਹਾਡੇ ਤੋਂ ਮਿਮਿਕਰੀ ਕਰਵਾ ਕੇ ਦੇਖਾਂਗੇ ਤੁਹਾਡੀ ਸਟਾਰਕਾਸਟ ਦੀ। ਸੋ ਪਹਿਲੇ ਸਭ ਤੋਂ ਪਹਿਲੇ ਕਿਹਦੀ ਕਰਨਾ ਚਾਹੋਗੇ? ਮੈਂ ਸਭ ਤੋਂ ਪਹਿਲਾਂ ਮੈਂ ਕਹਿਣਾ ਚਾਹੁੰਦਾ ਇਹਨਾਂ ਦੀ ਕਿਉਂਕਿ ਇਹ ਡਾਇਲੋਗ ਰਾਈਟਰ ਨੇ, ਡਾਇਲੋਗਸ ਫਿਲਮ 'ਚ ਬਹੁਤ ਅਹਿਮੀਅਤ ਰੱਖਦੇ ਹੁੰਦੇ ਆ ਅਤੇ ਹੁੰਦਲ ਭਾਈ ਜਦ ਕਿ ਖੁਦ ਬੜੇ ਵਧੀਆ ਡਾਇਲੋਗ ਰਾਈਟਰ ਆ, ਬਟ ਇਸ ਫਿਲਮ 'ਚ ਨਾ ਇਮਾਨਦਾਰੀ ਬੜੀ ਆ, ਉਹਨਾਂ ਨੂੰ ਐਂ ਨਹੀਂ ਲੱਗਾ ਕਿ ਮੈਂ ਲਿਖਣਾ, ਨਹੀਂ ਉਹਨਾਂ ਮੈਂ ਪ੍ਰੋਫੈਸ਼ਨਲ ਬੰਦਾ ਬੁਲਾਓ ਅਤੇ ਇਹਨਾਂ ਨੂੰ ਬੁਲਾਇਆ। ਇਹਨਾਂ ਦਾ ਤੁਸੀਂ ਦੇਖਿਆ ਹੀ ਆ ਕਿਆ ਕਿਆ ਬਾਤ, ਕਿਆ ਕਿਹੜੀ ਬੜੀ ਵਧੀਆ ਫਿਲਮਾਂ 'ਚ ਇਹਨਾਂ ਨੇ, ਮੰਜੇ ਬਿਸਤਰੇ, ਚੱਲ ਮੇਰਾ ਪੁੱਤ, ਹੈ ਨਾ, ਬੜੀਆਂ ਵਧੀਆ ਫਿਲਮਾਂ 'ਚ ਲਿਖੀਆਂ। ਜਦੋਂ ਮੈਂ ਇਹਨਾਂ ਨੂੰ ਪਹਿਲੀ ਵਾਰ ਮਿਲਿਆ ਨਾ, ਮੈਂ ਕਿਹਾ ਟਾਟਾ ਬੈਨੀਪਾਲ ਨਾ ਸੁਣ ਕੇ ਲੱਗਦਾ ਕੋਈ, ਮਤਲਬ ਟਾਟਾ ਵਰਗਾ ਸਾਡਾ ਜਿਹਾ ਬੰਦਾ, ਭਗਵਾਨ ਕਿਉਂ ਵੱਡਾ ਜਿਹਾ ਬੰਦਾ ਇਹ ਆਏ। ਸਤਿ ਸ਼੍ਰੀ ਅਕਾਲ। ਮੈਂ ਕੀ ਆਪਣੇ ਦਰਜੇ ਬਿਮਾਰ ਲਿਆ ਜੀ, ਠੀਕ ਹੋ ਨਾ ਜੀ? ਅੱਛਾ ਚੰਗਾ ਭਾਅ ਜੀ, ਥੋੜ੍ਹੀ ਸਟੋਰੀ ਹੀ ਰਹਿੰਦੀ, ਮੈਂ ਲਿਖਣ ਵਾਲਾ ਇਹ ਅੰਦਰ ਨਾ, ਉਦੋਂ ਨਾ ਥੋੜ੍ਹੇ ਥੋੜ੍ਹੇ, ਮਤਲਬ ਜਦੋਂ ਸ਼ੂਟਿੰਗ ਸਟਾਰਟ ਹੋ ਰਹੀ, ਸਰਦੀਆਂ ਆ ਗਈਆਂ ਸੀ, ਉਦੋਂ ਵੀ ਏ ਸੀ ਲਾਈ ਰੱਖਦੇ ਸੀ ਅੰਦਰ, ਜਦੋਂ ਜਾਓ ਇੰਨੀ ਠੰਡ, ਅਤੇ ਹੁੰਦਲ ਸਾਹਿਬ ਗਏ ਕਹਿੰਦੇ ਟਾਟਾ ਭਾਅ ਜੀ ਇਹ ਬਾਂਦਰੀ ਹੋ ਜਾਂਦਾ ਅੰਦਰ। ਮੈਨੂੰ ਲੱਗਦਾ ਹਿਊਮਰ ਦਾ ਇੱਦਾਂ ਵੀ ਜਿਹੜਾ ਬੰਦਾ ਕਾਮੇਡੀ ਕਰਦਾ ਪਹਿਲਾਂ ਖੁਦ 'ਤੇ ਹੱਸੇ। ਅਤੇ ਇਹਨਾਂ ਦੀ ਗੱਲ ਮੈਨੂੰ ਇੰਨੀ ਵਧੀਆ ਲੱਗੀ, ਪਹਿਲੀ ਵਾਰ ਮੀਟਿੰਗ ਹੋਈ ਨਾ, ਇਹਨਾਂ ਨੇ ਮੈਨੂੰ ਕਿੱਸਾ ਸੁਣਾਇਆ, ਉਹ ਤੋਂ ਮੈਨੂੰ ਪਤਾ ਲੱਗਿਆ ਯਾਰ ਬੰਦੇ ਕੰਮ ਬਹੁਤ ਵਧੀਆ ਕਰਨਗੇ। ਕਹਿੰਦੇ ਘੁੱਗੀ ਭਾਅ ਜੀ ਨੂੰ ਸਾਰੇ ਬੜਾ ਪਿਆਰ ਕਰਦੇ, ਮੈਂ ਦੱਸਿਆ ਕਹਿੰਦੇ ਹਾਂ, ਅਤੇ ਕਹਿੰਦੇ ਯਾਰ ਮੈਂ ਨਾ ਜਦੋਂ ਸੁਮਿਤ ਭਾਅ ਜੀ ਨੂੰ ਪਹਿਲੀ ਵਾਰ ਮਿਲਿਆ ਅਤੇ ਹੁੰਦਲ ਭਾਅ ਜੀ ਨਾਲ ਸੀਗੇ, ਸੁਮਿਤ ਭਾਅ ਜੀ ਨੇ ਕਿਹਾ ਟਾਟਾ ਭਾਅ ਜੀ, ਕਹਿੰਦੇ ਜੀ ਤੁਹਾਨੂੰ ਦੇਖ ਕੇ ਲੱਗਦਾ ਤੁਹਾਡੀ ਉਮਰ ਤਾਂ ਘੱਟ ਹੀ ਹੈ, ਇਹ ਵੀ ਕਹਿੰਦੇ ਹਾਂਜੀ ਹਾਂਜੀ, ਘੁੱਗੀ ਭਾਅ ਜੀ ਹਾਂਜੀ ਹਾਂਜੀ ਜਿੰਨੀ ਰਹਿ ਗਈ। ਘੁੱਗੀ ਭਾਈ ਦੇ ਤਾਂ ਬਹੁਤ ਕਿੱਸੇ ਆ, ਉਹ ਤਾਂ ਆਪਣੇ ਆਪ ਚ ਹੀ ਮੈਂ ਕਹਿੰਦਾ ਇੰਸਟੀਟਿਊਟ ਹੈ ਨਾ, ਇਹ ਕਈ ਵਾਰੀ ਦੱਸਦੇ ਆ ਯੂਨੀਵਰਸਿਟੀ ਹੈ ਜੀ, ਮੇਰੇ ਕੋਲ ਜਦੋਂ ਕੋਈ ਸ਼ਬਦ ਅੜਜੇ ਨਾ ਤਾਂ ਮੈਂ ਉਹ ਡਿਕਸ਼ਨਰੀ ਖੋਲ ਲਾਂਗਾ ਘੁੱਗੀ ਭਾਜੀ ਦੀ। ਤੇ ਮੈਂ ਜੀ ਤੁਹਾਡੇ ਦੈਨਿਕ ਸਵੇਰਾ ਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹਾਂਗਾ ਮੈਡਮ ਕਿ ਕੁਲਚੇ ਛੋਲੇ ਜਿਹੜੇ ਆ ਖਾਣ ਨੂੰ ਬੜੇ ਸਵਾਦ ਹੁੰਦੇ ਆ, ਬਟ ਕਦੇ ਕਦੇ ਖਾਣੇ ਚਾਹੀਦੇ ਆ, ਪੇਟ ਦਾ ਧਿਆਨ ਰੱਖਣਾ ਚਾਹੀਦਾ, ਬਟ ਜਿਹੜੀ ਕੁਲਚੇ ਛੋਲੇ ਫਿਲਮ ਹੈ ਇਹਨੂੰ ਤੁਸੀਂ ਵਾਰ ਵਾਰ ਦੇਖੋ ਤਾਂ ਹੀ ਮਜ਼ਾ ਆਏਗਾ। ਅਤੇ ਬਾਕੀ ਜੀ ਤੁਸੀਂ 11 ਨਵੰਬਰ ਨੂੰ ਜਾਓ ਫੈਮਲੀ ਬੱਚਿਆਂ ਨਾਲ ਆਪਣੇ ਪਰਿਵਾਰ ਨਾਲ ਅਤੇ ਹੱਸਦੇ ਹੋਏ ਬਾਹਰ ਆਓ, ਅਤੇ ਫਿਰ ਅਗਲੀ ਦਿਨ ਪਾਰਟ 2 ਵੀ ਲੈ ਕੇ ਆਉਣਾ। ਤੁਹਾਡੇ ਤੋਂ ਕਾਪੀਰਾਈਟ ਪਾ ਦੇਣਾ, ਮੈਂ ਪ੍ਰਮੋਸ਼ਨ ਕੀਤੀ ਨਹੀਂ। ਨਹੀਂ ਨਹੀਂ, ਕਿਉਂਕਿ ਭਾਈ ਨੇ ਕਹਿੰਦੇ ਵੀ ਅਤੇ ਉਹ ਚਲੋ ਉਹ ਉਸਤਾਦ ਨੇ, ਉਹਨਾਂ ਨੂੰ ਦੇਖ ਕੇ ਸਿੱਖਿਆ, ਉਹ ਕਹਿੰਦੇ ਯਾਰ ਮੇਰੀ ਗੱਲ ਸੁਣ ਜਸਵੰਤ, ਉਹ ਮਾਮਾ ਤੇ ਟੈਲੈਂਟ ਦਾ ਪਹਿਲਾਂ ਡਰਾਉਂਦਾ ਸੀ, ਹੁਣ ਪੱਗ ਵੀ ਬੰਨ ਲਈ। ਮੈਂ ਕਿਹਾ ਦੇਖੋ ਜੀ ਬੰਨਣ ਵਾਲਾ ਕੌਣ ਦਾ ਮਹਾਰਾਜ ਬਣਾਉਣਾ। ਅਤੇ ਨਾਲ ਦੀ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ, ਬਾਲੀਵੁੱਡ ਤੋਂ ਜਿਹਨਾਂ ਨੂੰ ਮੈਂ ਅੰਨਾ ਅਤੇ ਜੌਨੀ ਲੀਵਰ, ਉਹਨਾਂ ਦਾ ਵੀ ਬਾਈਟ ਆਇਆ ਸਪੈਸ਼ਲ, ਮੈਂ ਬਿਨਾਂ ਕਿਹਾ ਵੀ ਨਹੀਂ, ਇਹ ਹੁੰਦਾ ਪਿਆਰ। ਉਹਨਾਂ ਨੇ ਟ੍ਰੇਲਰ ਦੇਖਿਆ, ਉਹਨਾਂ ਲੱਗਾ ਵੀ ਯਾਰ ਸਪੋਰਟ ਕਰਨੀ ਚਾਹੀਦੀ ਹੈ। ਅਤੇ ਅੰਨਾ ਦਾ ਮੈਨੂੰ ਵੋਇਸ ਮੈਸੇਜ ਆਇਆ, ਜਸਵੰਤ ਮੈਨੇ ਦੇਖਾ ਬੈਠਾ ਤੁਹਾਨੂੰ, ਬਹੁਤ ਅੱਛਾ ਲੱਗ ਰਿਹਾ, ਔਰ ਮੈਂ ਜਬ ਵੀ ਪੰਜਾਬ ਜਾਤਾ ਹੂੰ ਤੋ ਕੁਲਚੇ ਛੋਲੇ ਵੈਸੇ ਵੀ ਮੇਰੇ ਫੇਵਰੇਟ ਹੈ, ਔਰ ਸਭ ਜਾਣਤੇ ਹੈ ਕਿ ਮੈਂ ਆਪਣਾ ਬਰਥਡੇ ਵਹੀਂ ਮਨਾਤਾ ਹੂੰ, ਤੋ ਆਈ ਥਿੰਕ ਗਾਈਸ ਤੁਮ ਲੋਗੋਂ ਕੋ ਕੁਲਚੇ ਛੋਲੇ ਜ਼ਰੂਰ ਦੇਖਣੀ ਚਾਹੀਏ, ਕਿਉਂਕਿ ਜੈਸਾ ਸਵਾਦ ਕੁਲਚੇ ਛੋਲੇ ਕੋ ਖਾ ਕੇ ਆਤਾ ਹੈ ਵੈਸਾ ਸਵਾਦ ਆਪਕੋ ਸੰਤਾਰਾ ਮਨ ਪਰ ਵੀ ਆਇਆ ਹੈ। ਇਹਨਾਂ ਭਾਜੀ ਕਹਿੰਦੇ ਯਾਰ ਕਮਾਲ ਆ ਯਾਰ, ਨਵੇਂ ਐਕਟਰ ਨੇ
ਪਰ ਸੀਨ ਬੰਟੇ ਕੋਕੇ ਕਰ ਦਿੰਦੇ ਆਪਾਂ ਨੂੰ ਕੁਝ ਕਹਿਣ ਦਾ ਮੌਕਾ ਨਹੀਂ ਮਿਲਦਾ ਕਰੈਕਟਰ ਚ ਇੰਨੇ ਵਧੀਆ ਤਰੀਕੇ ਨਾਲ ਆ ਗਏ ਸੀ ਅਸੀਂ ਸੋਚਿਆ ਫਿਰ ਹਾਂ ਯਾਰ ਥੋੜ੍ਹਾ ਜਿਹਾ ਬਣਾਈਏ ਮੈਂ ਗਿਆ ਕੀ ਜਸਵੰਤ ਭਾਜੀ ਕੀ ਦਿਲਰਾਜ ਤੁਸੀਂ ਯਾਰ ਕਰੈਕਟਰ ਚ ਨਹੀਂ ਹੈਗੇ ਨਾ ਤੂੰ ਕਰੈਕਟਰ ਚ ਨਾ ਕਰੈਕਟਰ ਚ ਇੰਨਾ ਕਿਹਾ ਮੇਰੀ ਹਾਸੀ ਨਿਕਲ ਗਈ ਤੇ ਇਹਨਾਂ ਨੇ ਸਾਨੂੰ ਪ੍ਰੈਂਕ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ ਕਰੈਕਟਰ ਚ ਨਹੀਂ ਹੈ ਜਦੋਂ ਹਾਸਾ ਨਿਕਲਿਆ ਕਰੈਕਟਰ ਲੈਸ ਹੋਵੇ ਸੰਨਤ ਦੀ ਕਰਕੇ ਦਿਖਾਓ ਜੰਨਤ ਜੰਨਤ ਆ ਬਹੁਤ ਐਕਚੁਅਲੀ ਤੁਸੀਂ ਪੰਜਾਬੀ ਵਾਲੀ ਵੀ ਗੱਲ ਕੀਤੀ ਨਾ ਤੇ ਉਹਨਾਂ ਦੀ ਪੰਜਾਬੀ ਇੰਨੀ ਵਧੀਆ ਹੋ ਗਈ ਹਿੰਦੀ ਖਰਾਬ ਹੋ ਗਈ ਹੱਸਦੇ ਹੁੰਦੇ ਆ ਇਹ ਮੈਂ ਆਪਣੇ ਮੰਮਾ ਨੂੰ ਕੱਲ੍ਹ ਕਹਿ ਰਹੀ ਹੁਣ ਪੰਜਾਬੀ ਬੋਲਦੀ ਹਾਂ ਮੰਮਾ ਆਪਕੋ ਠੰਡ ਲੱਗ ਰਹੀ ਹੈ ਮੈਨੇ ਕਿਹਾ ਤਾਂ ਨਾ ਸਵੇਰ ਮੈਨੇ ਸਵੇਰ ਬੋਲਾ ਵੀ ਥਾ ਹੈਲੋ ਸਤਿ ਸ਼੍ਰੀ ਅਕਾਲ ਇਹ ਤਾਂ ਮਤਲਬ ਮੈਂ ਕਹਿੰਦਾ ਇਹ ਜਦੋਂ ਇਹ ਫਿਲਮ 'ਚ ਤੁਸੀਂ ਦੇਖੋਗੇ ਨਾ ਜਿੰਨਰ ਜੋ ਓਰਿਜਿਨਲ ਹੈ ਉਹ ਤੁਹਾਨੂੰ ਵੱਖਰੀ ਦਿਖੇਗੀ ਮਤਲਬ ਐਂ ਦੇਖਣ ਨੂੰ ਲੱਗਦਾ ਯਾਰ ਛੋਟੀ ਜਿਹੀ ਸਕੂਲ 'ਚੋਂ ਫੜ ਲਿਆਉਂਦੀ ਕੁੜੀ ਬਟ ਜਦੋਂ ਕੈਮਰੇ 'ਤੇ ਆਉਂਦੀ ਆ ਅਸਲੀ ਕਲਾਕਾਰ ਤਾਂ ਆਪਣੇ ਕਰਮ ਭੂਮੀ 'ਤੇ ਹੁੰਦਾ ਨਾ ਮਤਲਬ ਅਸੀਂ ਦੇਖਦੇ ਰਹਿ ਗਏ ਕਿਆ ਡਾਂਸ ਜਦੋਂ ਕਰਦੀ ਹੈ ਇਨਵੋਲਵਮੈਂਟ ਹੈ ਨਾ ਐਕਟਿੰਗ ਦੀ ਅਤੇ ਬੰਦਾ ਉਦੋਂ ਜੇ ਅਸੀਂ ਸਤਿ ਰਹਿ ਗਏ ਤਾਂ ਫਿਰ 70 MM ਦਾ ਤਾਂ ਲੋਕ ਹੋ ਹੀ ਜਾਣਗੇ ਬਾਕੀ ਘੁਮਿਆਰੀ ਆਪਣੇ ਭਾਂਡੇ ਸਰਾਂਦੀ ਆ ਅਸੀਂ ਤਾਂ ਕਹਿਣਾ ਹੀ ਆ ਆਪਣੀ ਬਟ ਹੁਣ ਤਾਂ ਅਸਲੀ ਮਹਾਰਾਜ ਦੀ ਕਿਰਪਾ ਉਦੋਂ ਨਹੀਂ ਜਦੋਂ ਲੋਕ ਕੀ ਇਹ ਕਹਿਣਗੇ 11 ਨਵੰਬਰ ਨੂੰ ਕੁਲਚੇ ਛੋਲੇ ਤੋਂ ਬਾਅਦ ਇੱਕ ਚੀਜ਼ ਮੈਂ ਦਾਅਵੇ ਨਾਲ ਕਹਿ ਸਕਦਾ ਕਿਉਂਕਿ ਇੰਨਾ ਕੁ ਤਜਰਬਾ ਆ ਗਿਆ ਹੁਣ ਦਾੜੀ ਜੀ ਵੀ ਚਿੱਟੇ ਆ ਗਏ ਕਾਫੀ ਅਤੇ ਇਹ ਫਿਲਮ ਦੀ ਰਿਲੀਜ਼ ਹੋਣ ਤੋਂ ਬਾਅਦ ਵਾਹਿਗੁਰੂ ਕਿਰਪਾ ਕਰੇ ਜਿੰਨਾ ਕੁ ਮੈਂ ਦੇਖਿਆ ਇਹਨਾਂ ਦਾ ਕੰਮ ਦੇਖਿਆ ਸਾਰਿਆਂ ਦਾ ਜਨਮ ਦੀ ਪੰਜਾਬੀ ਅਤੇ ਐਕਟਿੰਗ ਦੇਖੀ ਕਿ ਪੰਜਾਬ ਦੀ ਇੰਡਸਟਰੀ ਨੂੰ ਜੈ ਵੀਰੂ ਅਤੇ ਬਸੰਤੀ ਮਿਲੀ ਕਿਆ ਤੁਹਾਨੂੰ ਇਹ ਸੁਣੇ ਦੇਖਿਆ ਤੁਸੀਂ ਮਿਮਿਕਰੀ ਕਰ ਰਹੇ ਸੀ ਇਹਨਾਂ ਦੀ ਕਰਕੇ ਦਿਖਾਓ ਸਾਰਿਆਂ ਦੀ ਕਰ ਰਹੇ ਤੁਸੀਂ ਇਹਨਾਂ ਦੀ ਕਰੋ ਮੈਂ ਨਾ ਜਦੋਂ ਕੋਈ ਬਹੁਤੀ ਸਿਆਣੀ ਗੱਲ ਕਰ ਲੈਣਾ ਅਸੀਂ ਵੈਰਾਇਟੀ 'ਚ ਸਾਡੀ ਕੋਈ ਵੈਰਾਇਟੀ ਹੁੰਦੀ ਉਹਨਾਂ ਦੀ ਹੈ ਨਾ ਅਤੇ ਮੈਂ ਜਦੋਂ ਕੋਈ ਬਹੁਤੀ ਸਿਆਣੀ ਗੱਲ ਨਾ ਦਿਲਰਾਜ ਕੈਸੀ ਗੱਲ ਹੈ ਕੈਸੀ ਗੱਲ ਹੈ ਨਾ ਨਹੀਂ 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 ਗੱਲ ਉਹ ਨਹੀਂ ਹੈਗੀ ਦੇਖ ਇਹ ਦਿਲਰਾਜ ਸਾਡੇ ਦਿਮਾਗ ਦੀ ਗੱਲ ਹੈ ਸੋਚ ਦੀ ਅਤੇ ਉਹ ਤੋਂ ਬਾਅਦ ਜਦੋਂ ਵੀ ਹੋਰ ਮੈਂ ਦੁਬਾਰਾ ਕੋਈ ਹੋਰ ਵਧੀਆ ਗੱਲ ਕਰਦਾ ਤੂੰ ਲਿਖਦਾ ਬਹੁਤ ਵਧੀਆ ਤੂੰ ਲਿਖਦਾ ਬਹੁਤ ਕੈਸੀ ਗੱਲ ਹੈ ਇਹਨੂੰ ਨੱਕਾ ਕਰ ਮੇਹਨਤ ਕਰੇਗਾ ਇਹ ਮੇਰੀਆਂ ਗੱਲਾਂ ਸੁਣ ਕੇ ਮੈਨੂੰ ਐ ਲੱਗਦਾ ਤੁਸੀਂ ਬਾਬੇ ਹੋ ਕਹਿੰਦਾ ਮੈਂ ਕਿਹਾ ਯਾਰ ਮੈਂ ਬਾਬਾ ਮੈਂ ਨੀ ਮੈਂ ਜਿਹਨੇ ਬਾਬਾ ਦੀ ਸੰਗਤ ਕੀਤੀ ਬਾਬੇ ਉਹ ਹੈ ਤੇ ਮੈਂ ਸਿਰਫ ਸ਼ੇਅਰ ਕਰ ਰਿਹਾ ਤੇ ਇਹ ਕਈ ਵਾਰੀ ਕੀ ਹੁੰਦਾ ਕਿ ਉਹ ਐਟਮੋਸਫੇਅਰ ਹੁੰਦਾ ਜਦੋਂ ਤੁਹਾਡੇ ਕੋਲ ਸਿੱਖਣ ਵਾਲਾ ਕੋਈ ਆਉਂਦਾ ਨਾ ਬੰਦਾ ਤੁਸੀਂ ਖੁਦ ਬ ਖੁਦ ਉਹਨੂੰ ਤੁਰਦੇ ਫਿਰ ਬਣ ਜਾਂਦੇ ਹੋ ਅਤੇ ਮੇਰੇ ਮੂੰਹ ਸਿਆਣੀ ਸਿਆਣੀ ਗੱਲਾਂ ਨਿਕਲਣੀ ਸ਼ੁਰੂ ਹੋ ਜਾਂਦੀਆਂ ਜਦੋਂ ਮੈਂ ਜਦੋਂ ਫੀਲ ਕਰਾਂ ਜਾਂ ਸਿਆਣਾ ਮੈਂ ਫਿਰ ਇਹਨਾਂ ਦੀ ਸੰਗਤ ਚੱਲ ਜਾਂਦਾ ਭਾਅ ਜੀ ਵਨ ਲਾਈਨਰ ਇਹਨਾਂ ਦੀ ਮਤਲਬ ਵਨ ਲਾਈਨਰ ਹੈ ਉਹ ਬੜੇ ਜ਼ਬਰਦਸਤ ਹੁੰਦੇ ਮੇਰੇ ਜਿਹੜੇ ਉਸਤਾਦ ਜੀ ਸੀ ਉਹਨਾਂ ਨੇ ਇੱਕ ਗੱਲ ਬੜੀ ਵਧੀਆ ਸਿਖਾਈ ਕਹਿੰਦੇ ਅਗਰ ਕੋਈ 5 ਕਲਾਸਾਂ ਪੜ੍ਹਿਆ ਹੋਵੇ ਨਾ ਕਿਸੇ ਹੋਰ ਨੂੰ 3 ਪੜ੍ਹਾ ਦੇ ਤਾਂ 8 ਪੜ੍ਹ ਜਾਂਦਾ ਇਹ ਜਿਹੜੀ ਗੱਲ ਹੈ ਨਾ ਇਹ ਇੱਦਾਂ ਦੀ ਹੈ ਜੇ ਤੁਹਾਡੇ ਕੋਈ ਗੁਣ ਹੈਗਾ ਤੁਸੀਂ ਕਿਸੇ ਹੋਰ ਨੂੰ ਦੇ ਸਕਦੇ ਹੋ ਤਾਂ ਤੁਸੀਂ ਹੋਰ ਪੜ੍ਹਦੇ ਜਾਂਦੇ ਹੋ ਅਤੇ ਇੱਦਾਂ ਹੀ ਚੱਲ ਰਿਹਾ ਹੈ ਅਸੀਂ ਕਿਸੇ ਹੋਰ ਤੋਂ ਸਿੱਖ ਰਹੇ ਹਾਂ ਅਤੇ ਅੱਗੇ ਸੁਣਾ ਰਹੇ ਹਾਂ ਤਾਂ ਜੇ ਉਹ ਸਾਡੀ ਗੱਲ ਕਿਸੇ ਹੋਰ ਤੱਕ ਚੰਗੀ ਚੱਲ ਗਈ ਤਾਂ ਅਸੀਂ ਵੀ ਪੜ੍ਹਦੇ ਜਾ ਰਹੇ ਹਾਂ ਸਾਡੀਆਂ ਵੀ ਡਿਗਰੀਆਂ ਵੱਧਦੀਆਂ ਜਾ ਰਹੀਆਂ ਅਤੇ ਇਹ ਗੱਲਾਂ ਜਿਹੜੀਆਂ ਵਾ ਉਹ ਇੱਦਾਂ ਹੈਗੀਆਂ ਵੀ ਇਹਨਾਂ ਤੋਂ ਕੋਈ ਇੱਧਰ ਸਿੱਖ ਰਿਹਾ ਕੋਈ ਇਹਨਾਂ ਤੋਂ ਅੱਗੇ ਸਿੱਖ ਰਿਹਾ ਇਹਨਾਂ ਤੋਂ ਕੋਈ ਹੋਰ ਸਿੱਖ ਰਿਹਾ ਉਹ ਸਿੱਖਣ ਵਾਲਾ ਜਿਹੜਾ ਪ੍ਰੋਸੈਸ ਮੈਨੂੰ ਲੱਗਦਾ ਚੱਲਦਾ ਰਹਿਣਾ ਚਾਹੀਦਾ ਕਿਉਂਕਿ ਇਹ ਸਕੂਲ ਬੰਦ ਹੋ ਗਿਆ ਤਾਂ ਸਮਝ ਲਓ ਅਸੀਂ ਡੱਬੇ ਹੋ ਗਏ ਸੋ ਜਿੰਨਾ ਤੁਸੀਂ ਇੱਥੇ ਵੀ ਕੰਮ ਕੀਤਾ ਬਾਲੀਵੁੱਡ 'ਚ ਵੀ ਕੰਮ ਕੀਤਾ ਹੋਇਆ ਤੁਹਾਨੂੰ ਵਰਕ ਕਲਚਰ 'ਚ ਕਿੰਨਾ ਡਿਫਰੈਂਸ ਲੱਗਾ ਡਿਫਰੈਂਸ ਮੈਨੂੰ ਲੱਗਦਾ ਹੈ ਕਿ ਮੁੰਬਈ ਵਿੱਚ ਕੀ ਹੁੰਦਾ ਹੈ ਕਿ ਸਭ ਬਹੁਤ ਹੀ ਜ਼ਿਆਦਾ ਪ੍ਰੋਫੈਸ਼ਨਲ ਹੁੰਦੇ ਨੇ ਤੁਸੀਂ ਜਦੋਂ ਤੁਸੀਂ ਸ਼ੂਟ ਕਰੋ ਤੁਹਾਨੂੰ ਲੱਗੇਗਾ ਕਿ ਹਾਂਜੀ ਅਸੀਂ ਕੋ ਵਰਕਰਸ ਹਾਂ ਕੋ ਐਕਟਰਸ ਹਾਂ ਉਹ ਕੰਫਰਟ ਲੈਵਲ ਬੈਠਣੇ ਮੈਨੂੰ ਲੱਗਦਾ ਹੈ ਕਿ ਕੁਝ ਦਿਨ ਲੱਗ ਜਾਂਦੇ ਬਟ ਇੱਥੇ ਮੈਨੂੰ ਲੱਗਦਾ ਹੈ ਕਿ ਉਹ ਫੀਲਿੰਗ ਮੈਨੂੰ ਆਈ ਹੀ ਨਹੀਂ ਪਹਿਲੇ ਦਿਨ ਮੈਨੂੰ ਲੱਗਦਾ ਹੈ ਪਹਿਲੇ ਦਿਨ ਵੀ ਨਹੀਂ ਭਾਅ ਜੀ ਨੇ ਮੈਨੂੰ ਨਰੇਸ਼ਨ ਦਿੱਤਾ ਔਰ ਅਸੀਂ ਜ਼ੂਮ ਕਾਲ ਵਿੱਚ ਵੀ ਮੀਟਿੰਗਸ ਕਰਦੇ ਨੇ ਤਾਂ ਮੈਨੂੰ ਲੱਗਦਾ ਹੈ ਕਿ ਉਸ ਟਾਈਮ ਵੀ ਐਸਾ ਲੱਗਿਆ ਹੀ ਨਹੀਂ ਕਿ ਅਸੀਂ ਪਹਿਲੀ ਵਾਰ ਗੱਲਾਂ ਕਰ ਰਹੇ ਹਾਂ ਪਹਿਲੀ ਵਾਰ ਮੀਟਿੰਗਸ ਕਰ ਰਹੇ ਹਾਂ ਤਾਂ ਉਹ ਕਨੈਕਸ਼ਨ ਔਰ ਉਹ ਜੋ ਬੌਂਡ ਥਾ ਮੈਨੂੰ ਲੱਗਦਾ ਹੈ ਕਿ ਇੱਥੇ ਬਹੁਤ ਜਲਦੀ ਬਹੁਤ ਹੀ ਫਾਸਟ ਬੈਠ ਜਾਂਦਾ ਹੈ ਔਰ ਡਿਊਰਿੰਗ ਦਾ ਸ਼ੂਟ ਆਲਸੋ ਆਈ ਡੋਂਟ ਈਵਨ ਰਿਮੈਂਬਰ ਕੋਈ ਵੀ ਗੱਲ ਜਾਂ ਕੋਈ ਵੀ ਐਸਾ ਇੱਕ ਵੀ ਟਾਈਮ ਤਾਂ ਮੈਨੂੰ ਜਿਹਦੇ ਲੱਗਿਆ ਕਿ ਅਰੇ ਅਸੀਂ ਪ੍ਰੋਫੈਸ਼ਨਲਸ ਹਾਂ ਕੋ ਵਰਕਰਸ ਹਾਂ ਕੰਮ ਚੱਲ ਰਿਹਾ ਹੈ ਸੀਰੀਅਸ ਰਹੋ ਔਰ ਕੰਮ ਵਿੱਚ ਧਿਆਨ ਦਿਓ ਜਾਂ ਉਹ ਨਰਵਸਨੈਸ ਹੋ ਰਹੀ ਹੈ ਕਿ ਅਰੇ ਜੇ ਮੈਂ ਕੁਛ ਗਲਤ ਪੰਜਾਬੀ ਬੋਲ ਦਿੰਦੀ ਹਾਂ ਅਤੇ ਗੁੱਸਾ ਹੋ ਜਾਂਦੇ ਹਾਂ ਜਾਂ ਫਿਰ ਯੂ ਨੋ ਕੀ ਸੋਚਣਗੇ ਬਿਕਿ ਸਭ ਇੰਨੇ ਜ਼ਿਆਦਾ ਫੈਮਿਲੀਅਰ ਹਾਂ ਐਸਾ ਲੱਗਦਾ ਹੈ ਕਿ ਇੱਕ ਪਰਿਵਾਰ ਹੈ ਅਤੇ ਉਹ ਸ਼ੂਟ ਕਰ ਰਹੇ ਤਾਂ ਮੈਨੂੰ ਲੱਗਦਾ ਹੈ ਕਿ ਅਪਣਾਇਆ ਪੰਜਾਬ ਵਿੱਚ ਜ਼ਿਆਦਾ ਹੈ ਜਨਰਲ ਬੜੀ ਸਪੋਂਟੇਨੀਅਸ ਹੈ
ਮੈਨੂੰ ਕਿਸੇ ਇੰਟਰਵਿਊ ਪੁੱਛਿਆ ਕਹਿੰਦੇ ਤੁਹਾਡਾ ਕੀ ਕੈਰੈਕਟਰ ਹੈ ਇਹਦੀ ਫਿਲਮ ਲੱਗ ਤਾਂ ਬਹੁਤ ਵਧੀਆ ਰਿਹਾ ਕਹਿੰਦੇ ਜੱਗੀ ਦੇ ਡੋਰੇਮੋਨ ਹੈ ਤੁਸੀਂ ਨਾਮ ਝੂਠ ਦੀ ਪੰਡ ਕਿਉਂ ਗਿਆ ਉਹ ਤੁਹਾਨੂੰ ਜਦ ਤੁਸੀਂ ਜਾਣੀ 11 ਨਵੰਬਰ ਨੂੰ ਫਿਲਮ ਦੇਖੋਗੇ ਤਦ ਤੁਹਾਨੂੰ ਪਤਾ ਲੱਗੇਗਾ ਦੇਖੋ ਉਹ ਤਾਂ ਮੇਨ ਪਲੌਟ ਹੈ ਸਟੋਰੀ ਦਾ ਕਹਿੰਦੇ ਨਹੀਂ ਨਹੀਂ ਝੂਠ ਕਹਿੰਦੇ ਉਹ ਚੰਗਾ ਹੁੰਦਾ ਜਿਹੜਾ ਕਿਸੇ ਦਾ ਐਂਟਰਟੇਨਮੈਂਟ ਕਰੇ ਹੈ ਨਾ ਜਿਹੜੇ ਕਿਸੇ ਲਈ ਚੰਗਾ ਹੋਵੇ ਝੂਠ ਝੂਠ ਨਹੀਂ ਹੁੰਦਾ ਤੇ ਇਹਦੇ ਚ ਜੇ ਝੂਠ ਵੀ ਬਚ ਜਾਂਦੇ ਆ ਜੇ ਝੂਠ ਬੋਲ ਕੇ ਤੁਹਾਡਾ ਐਂਟਰਟੇਨਮੈਂਟ ਹੋਇਆ ਤੇ ਬਹੁਤ ਵਧੀਆ ਇਹੀ ਸੱਚ ਲੱਗੇਗਾ ਵੇਖਣੇ ਜੋ ਹੱਥ ਪਾਏ ਗਾਣੇ ਤੇਰੇ ਹਾਏ ਕਦੇ ਕਦੇ ਇੰਜ ਲੱਗੇ ਨੀ ਇਹ ਤਾਂ ਤੁਰੋ ਹੀ ਹੋਏ ਨੇ ਨੰਦ ਮੇਰੇ ਹਾਏ ਇੱਕ ਹੱਥ ਜਿੰਦ ਰੱਖੂੰਗਾ ਹਾਏ ਇੱਕ ਹੱਥ ਜਿੰਦ ਰੱਖੂੰਗਾ ਤੇ ਦੂਜੇ ਹੱਥ 'ਚ ਰੱਖੂੰਗਾ ਚਾ ਸਾਰੇ ਜੇ ਸੁਪਨੇ 'ਚ ਆ ਕੇ ਦੱਸਦਾ ਹਾਏ ਗੱਲ ਸਾਹਮਣੇ ਨਹੀਂ ਹੋਣੀ ਮੁਟਿਆਰੇ ਆਏ ਆਪਣੀ ਮੈਂ ਰੂਹ ਵੇਖਣੀ ਤੇਰੀ ਅੱਖਾਂ ਚੋਂ ਸੁਣ ਕੀ ਏ ਨਾਰੇ ਆਏ ਆਪਣੀ ਮੈਂ ਰੂਹ ਵੇਖਣੀ ਹੌਸਲਾ ਵਧਾਉਂਦਾ ਸੋਹਣਿਆ ਕਿਹੜਾ ਪਾਇਆ ਜੋ ਸੋਨੇ ਦਾ ਹੱਥ ਤੇਰੇ ਹਰ ਮੈਨੂੰ ਪਤਾ ਪੂਰੇ ਕਰੇਗਾ ਚੱਕੀ ਫਿਰ ਮੈਂ ਹੱਥਾਂ ਤੇ ਚਾ ਮੇਰੇ ਇੱਕ ਤੂੰ ਅੰਮੀ ਦਾ ਚੰਨਾ ਹਾਏ ਇੱਕ ਤੂੰ ਅੰਮੀ ਦਾ ਚੰਨਾ ਤੇ ਦੂਜਾ ਮੇਰੀਆਂ ਅੱਖਾਂ ਦਾ ਤੂੰ ਤਾਰਾ ਲੈ ਵੇਖ ਲੈ ਮੈਂ ਸਾਹਮਣੇ ਖੜੀ ਜੀ ਭਰ ਕੇ ਤੂੰ ਵੇਖ ਲਵੇ ਯਾਰਾ ਵੇਖ ਕੇ ਤੂੰ ਪੱਗ ਬਨ ਲੈ ਕਿਆ ਬਾਤ ਹੈ ਵੈਰੀ ਨਾਈਸ ਵੈਰੀ ਨਾਈਸ ਤੇ ਅਸੀਂ ਵੀ ਉਮੀਦ ਕਰਦੇ ਹੁਣ 11 ਨਵੰਬਰ ਨੂੰ ਇਸ ਫਿਲਮ ਸੁਪਰ ਸੁਪਰ ਹਿੱਟ ਜਾਵੇ ਔਰ ਤੁਹਾਨੂੰ ਬਹੁਤ ਵਧੀਆ ਓਪਨਿੰਗ ਮਿਲੇ ਥੈਂਕ ਯੂ ਸੋ ਮਚ ਥੈਂਕ ਯੂ ਸੋ ਮਚ ਐਕਚੁਲੀ ਸਭ ਪਹਿਲੇ ਤਾਂ ਆਪਕੋ ਘਰ ਮੋਸਟ ਵੈਲਕਮ ਇਨ ਦ ਬਹੁਤ ਅਲੱਗ ਹੋ ਗਈ 2013 ਮੈਂ ਕੁਛ ਔਰ ਥਾ ਅਭੀ ਬਹੁਤ ਅਲੱਗ ਹੈ ਡਬਲ ਹੋ ਗਿਆ Why? And ingenious in the house!
देखो लोगों को 15-20 साल मेहनत करने के बाद जन्म नसीब नहीं होती है। मैं पहले माइक हैंड ओवर करता हूँ हमारे डायरेक्टर साहब हुंदल पाजी को, प्लीज तालियां हो जाए प्लीज एक बारी। शायद इतने बैठे सारे स्टूडेंट नु पता नहीं होगा मेरी जिंदगी की पहली फिल्म की शूटिंग लवली दे विच हुई थी, जट बॉयज पुत जट्टा दे। 2013 दे विच पहली फिल्म मैं इतने शूट की थी, बहुत प्यार दिता तो सुपर डुपर हिट करती थी। ये फिल्म भी जन्नत ने इस फिल्म लई पंजाबी सीखी है, भाई मैं नहीं जन्नत ने इस फिल्म लई पंजाबी सीखी है, बहुत वड्डी गल है। और जसवंत नूं तुसीं देख चुके हो, बहुत वधिया काम किया दिलराज ने, बहुत वधिया काम किया और गाने तो बहुत सोहने गाए आ साडे सारे सिंगरां ने। जे तुहानूं सच्ची दिल तो चंगा लगा है सारा कुछ तो फिल्म जरूर देखियो। अगर तुसीं साडा साथ दिता तो असीं सिनेमा बदल देंगे और बहुत सारे नूं मौका मिलेगा, नवे टैलेंट नूं मौका मिलेगा। और मैं थोड़े नाल वादा करदा है कि जो लोग कहिंदे चेंज होना चाहिए है ਉਹ ਚੇਂਜ ਅੱਜ ਤੋਂ ਸ਼ੁਰੂ ਆ, ਤੁਸੀਂ ਚੇਂਜ ਕਰ ਸਕਦੇ ਹੋ, ਚੇਂਜ ਕਰ ਦਿਓ ਕੁਲਚੇ ਛੋਲੇ ਦੇਖ ਕੇ। ਭਾਜੀ ਇਤਨਾ ਇਤਨਾ ਜੋਸ਼ ਆ ਗਿਆ, ਹਮਾਰੀ ਐਂਕਰ ਜੋ ਥੀ ਉਸਨੇ ਪਤਾ ਨਹੀਂ ਕੌਨ ਸਾ ਬਟਨ ਦਬਾਇਆ, ਉਹ ਮੇਲ ਬਣ ਗਿਆ, ਸਭ ਦਾ ਵਿਸ਼ਵਾਸ ਦਿਖਾਇਆ, ਮੈਂ ਲੋਕਾਂ ਨੂੰ ਮੌਕਾ ਦਿੱਤਾ, ਇਤਨੀ ਇਤਨੇ ਵਰਲਡ ਲੈਵਲ ਤੇ ਪ੍ਰਮੋਸ਼ਨ ਕੀ, ਲੰਡਨ ਆਸਟ੍ਰੇਲੀਆ ਅਮਰੀਕਾ ਹਰ ਜਗ੍ਹਾ, ਤੋ ਮੈਨੂੰ ਲੱਗਦਾ ਹੈ ਕਿ ਐਕਚੁਅਲ ਮੈਂ ਪੰਜਾਬੀਅਤ ਕੋ ਔਰ ਪੰਜਾਬੀ ਸਿਨੇਮਾ ਕੋ ਪਿਆਰ ਕਰਨੇ ਵਾਲੇ ਹੋ। कुलचे छोले दुनिया के सब तो महंगे कुलचे छोले अहीं बनाए हैं, उहदे लई बहुत वड्डा जिगरा है प्रोड्यूसर साहब का। सरदार सुमीर सिंह जी लई ताड़ियां ला दिओ, उस फिल्म लई प्रोड्यूस ताईं ताड़ियां मार दे, जोर दे नाल पता लग जाए उन्होंने जिथे बैठे आ। ਸਾਡੀ ਖੁਸ਼ਨਸੀਬੀ ਹੈ ਕਿ ਜੰਨਤ ਦੀ ਦਿਲਰਾਜ ਦੀ ਕਿ ਸਾਨੂੰ ਤਿੰਨਾਂ ਨੂੰ ਇੰਨੇ ਟੈਲੈਂਟਡ ਭਾਜੀ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਜੰਨਤ ਕਿ ਨਹੀਂ, ਪਹਿਲਾਂ ਜੰਨਤ ਤੋਂ ਸ਼ੁਰੂਆਤ ਕਰਦੇ ਹਾਂ ਭਾਜੀ, ਤੁਹਾਡੇ ਵੱਲ ਮੈਂ ਬਾਅਦ 'ਚ ਆਉਣਾ। ਜੰਨਤ ਕੁਛ ਅੱਜ ਲਾਈਵ ਹੈਗਾ, ਕੁਛ ਵੀ ਕਹਿ ਦੇ ਚੰਗੀ ਮਾੜੀ ਗੱਲ, ਤੈਨੂੰ ਕਿੱਦਾਂ ਲੱਗੇ ਸਾਡੇ ਹੁੰਦਲ ਭਾਜੀ? ਬਾਲੀਵੁੱਡ ਤੂੰ ਬੜਾ ਕੰਮ ਕੀਤਾ ਆ, ਗਾਣੇ ਵੱਡੇ ਵੱਡੇ ਜੇ ਉਹ, ਹੈ ਨਾ, ਅਤੇ ਪੰਜਾਬੀ ਫਿਲਮ ਕੀਤੀ ਆ ਅਤੇ ਹੁੰਦਲ ਸਾਹਿਬ ਨਾਲ, ਉਹ ਕਿੱਦਾਂ ਸੀ? ਤੋ ਸਭਸੇ ਪਹਿਲੇ ਜਦੋਂ ਮੇਰੀ ਗੱਲਾਂ ਸ਼ੁਰੂ ਹੀ ਹੋਈ ਤੀ ਫਿਲਮ ਲਈ, ਭਾਜੀ ਨੇ ਮੈਨੂੰ ਨਰੇਸ਼ਨ ਦਿੱਤਾ ਹੋਇਆ ਤਾ ਔਰ ਇੰਨਾ ਪਿਆਰਾ, ਇੰਨੇ ਪਿਆਰੇ ਤਰੀਕੇ ਸੇ ਬਾਰੀਕੀ ਬਾਰੀਕੀ ਕੇ ਸਾਥ ਇੰਨਾ ਖੂਬਸੂਰਤ ਨਰੇਸ਼ਨ ਦਿੱਤਾ ਕਿ ਉਹੀ ਮੂਮੈਂਟ ਮੈਨੂੰ ਔਰ ਮੇਰੇ ਡੈਡੀ ਨੂੰ ਪਤਾ ਥਾ ਕਿ ਆਪਾਂ ਕਰ ਰਹੇ ਹਾਂ ਕੁਲਚੇ ਛੋਲੇ। ਤੋ ਇੰਨਾ ਖੂਬਸੂਰਤ ਨਰੇਸ਼ਨ ਔਰ ਇੰਨੇ ਪਿਆਰ, ਇੰਨੇ ਵਾਰਮ ਤਰੀਕੇ ਨਾਲ ਬਾਤ ਕੀਤੀ ਭਾਜੀ ਨੇ ਕਿ ਮੈਨੂੰ ਤਾਂ ਲੱਗਿਆ ਹੀ ਨਹੀਂ ਕਿ ਇਹ ਡਾਇਰੈਕਟਰ ਆ। ਥਰਡ ਫੋਰਥ ਜ਼ੂਮ ਮੀਟਿੰਗ ਕਿ ਬਾਅਦ ਮੈਨੂੰ ਪਤਾ ਲੱਗਿਆ ਕਿ ਇਹ ਡਾਇਰੈਕਟਰ ਆ, ਮੈਨੂੰ ਪਤਾ ਨਹੀਂ ਸੀ। ਔਰ ਡਿਊਰਿੰਗ ਸ਼ੂਟ ਆਲਸੋ ਮੈਨੂੰ ਬਹੁਤ ਸਾਰੇ ਲੋਕ ਪੁੱਛਦੇ ਹੈ ਕਿ ਤੁਸੀਂ ਪੰਜਾਬੀ ਨਹੀਂ ਜਾਣਦੇ ਹੋ, ਨਿਊ ਲੈਂਗੁਏਜ ਆ, ਨਿਊ ਲੋਕ ਆ, ਪਹਿਲੀ ਫਿਲਮ ਆ, ਤੁਹਾਨੂੰ ਬਹੁਤ ਅਕੇਲਾ ਅਕੇਲਾ, ਤੁਹਾਨੂੰ ਬਹੁਤ ਅਲੱਗ ਬਾਹਰ ਬਾਹਰ ਸੇ ਆਏ ਹੋ ਐਸਾ ਫੀਲ ਹੋਇਆ ਹੋਗਾ। ਬਟ ਮੈਂ ਸਭ ਨੂੰ ਇਹੀ ਬੋਲਦੀ ਹਾਂ ਕਿ ਮੈਨੂੰ ਐਸਾ ਇੱਕ ਸੈਕਿੰਡ ਵੀ ਫੀਲ ਨਹੀਂ ਹੋਣ ਦਿਆ। ਐਂਡ ਸਪੈਸ਼ਲੀ ਭਾਜੀ ਨੇ, ਮੈਨੂੰ ਪਤਾ ਹੈ ਕਿ ਮੇਰੀ ਮੋਰਨਿੰਗ ਕਾਫੀ ਤੱਕ ਭਾਜੀ ਨੇ ਔਡਰ ਕੀਤਾ ਹੈ ਥਰੂ ਆਊਟ ਦ ਸ਼ੂਟ, ਤੋ ਇੰਨਾ ਛੋਟੀ ਛੋਟੀ ਚੀਜ਼ ਕਾ ਖਿਆਲ ਰੱਖਾ ਹੈ। ਔਰ ਜਿਤਨੇ ਵੀ ਸੀਨਸ ਹੈ, ਜੈਸੀ ਵੀ, ਜੈਸੇ ਪਹਿਲੇ ਵੀ ਹਮਨੇ ਇੰਟਰਵਿਊਜ਼ ਮੈਂ ਮੈਂਸ਼ਨ ਕੀਤਾ ਕਿ ਕੋਈ ਵੀ ਡਾਇਰੈਕਟਰ ਹੋਤਾ ਹੈ ਤੋ ਕੁਛ ਸਮਝ ਨਹੀਂ ਆਤਾ ਹੈ ਤੋ ਵੋ ਸਟਰਨਲੀ ਬੋਲ ਦੇਤੇ ਹੈ ਆਪਕੋ, ਲੇਕਿਨ ਇਸ ਲਈ ਬੋਲਤੇ ਹੋਰ ਬੈਟਰ ਹੋ ਸਕਦਾ ਹੈ, ਹੋਰ ਬੈਟਰ ਹੋ ਸਕਦਾ ਹੈ। ਤੋ ਸਭਸੇ ਅਗਰ ਭਾਜੀ ਦਾ ਕੋਈ ਵੀ ਸਟ੍ਰਿਕਟ ਵਰਡ ਆ ਜਾਂ ਫਿਰ ਕੋਈ ਸਟ੍ਰਿਕਟ ਸੈਂਟੈਂਸ ਆ, ਉਹਨਾਂ ਨੂੰ ਅਗਰ ਕੋਈ ਲਾਈਨ, ਉਹਨਾਂ ਨੂੰ ਅਗਰ ਕੋਈ ਸੀਨ ਜਾਂ ਇਮੋਸ਼ਨ ਸਮਝ ਨਹੀਂ ਆ ਰਿਹਾ, ਤਾਂ ਉਹ ਸਿਰਫ ਇੰਨਾ ਹੀ ਕਹਿੰਗੇ ਹੋਰ ਬੈਟਰ ਹੋ ਸਕਦਾ। ਤੋ ਇਸੇ ਐਕਟਰ ਇੰਨਾ ਕੰਫਰਟੇਬਲ ਫੀਲ ਕਰਦਾ, ਨਰਵਸਨੈਸ ਨਹੀਂ ਹੁੰਦੀ ਹੈ, ਅਦਰਵਾਈਜ਼ ਉਹ ਪ੍ਰੈਸ਼ਰ ਆ ਜਾਂਦਾ ਹੈ ਕਿ ਉਹ ਡਾਇਰੈਕਟਰ ਕੋ ਗੁੱਸਾ ਨਾ ਆ ਰਿਹਾ, ਮੈਂ ਸਹੀ ਨਹੀਂ ਕਰ ਰਹੀ ਹਾਂ, ਬਟ ਉਹ ਭਾਜੀ ਨੇ ਬਿਲਕੁਲ ਵੀ ਨਹੀਂ। ਸੋ ਭਾਜੀ ਥੈਂਕ ਯੂ ਸੋ ਮੱਚ, ਇੰਨਾ
अमेजिंग एक्सपीरियंस देन लई कुलचे छोले और हरलीन नो इन्ने प्यार से लिखने के लिए, क्योंकि पाजी ने हमारी फिल्म लिखी भी है, सिर्फ डायरेक्टर भी नहीं है, इन्होंने ही फिल्म लिखी है, तो आप जो खूबसूरत कहानी देखेंगे 11 नवंबर को वो इनकी ही लिखी हुई है, सो थैंक यू सो मच। अच्छा क्या बात है, दो दो सामने कमेंट भी आ गया कहता कि मुबारक जी मुबारक जसवंत जी, पढ़ो जनरल आप पढ़ो। जसवंत जी आपको आपके उस्ताद सुनील शेट्टी कैसे मुबारकबाद देते हैं आपके ट्रेलर के लॉन्च का? अच्छा लो जी उस्ताद जी का फोन आ गया। हेलो जसवंत, मैं तुम्हें देख रहा हूँ फेसबुक लाइव पे, बहुत अच्छा कर रहे हो बेटा। कुलचे छोले में जब भी अमृतसर में जाता हूँ तो कुलचे छोले जरूर ऑर्डर करता हूँ, तो मैं उम्मीद करता हूँ कि जैसे कुलचे छोले खाने में स्वाद आता है, ये फिल्म देखने में भी उतना ही स्वाद आएगा। और जन्नत बहुत खूबसूरत लग रही है, और बार बार सुंदर को पाजी मत बोलो, उनका रिएक्शन चेंज हो रहा है। पाजी का मतलब, पाजी का मतलब पंजाबी में बड्डा पाई होता है। हाँ थैंक यू सो मच, लव यू बेटा। सो जिमें जन्नत ने क्योंकि तारीफ कहते वो होंगी है जिहड़ी पिट पिछे होवे, कई बार आप सामने बंदे नूं खुश करने लई तारीफ करते हैं, बट सेम जन्नत ने गल्लां बैक स्टेज भी कही हुंदल भाजी बारे, तो हुंदल भाजी बहुत ही काम, क्योंकि डायरैक्टर की कुर्सी एक इदा की कुर्सी होंगी जी बहुत टेंशन वाली होंगी है, जिमें रावण के 10 साल होंगे है ना, उदन डायरैक्टर भी टेंशन होंगी है भी यार इधर प्रोडक्शन भी चल रही है, इधर यार एडिटिंग भी दिमाग चल रही है, आर्टिस्ट परफॉर्म नहीं कर रहा, बच्चों सपोर्ट बॉय कहता भाजी चाह पत्ती खत्म हो, कहता भरावा मैं की करा मैं डायरैक्टर, लोगों को पता ही नहीं होंगे, हर बंद लगता भी डायरैक्टर ही है सारा कुछ। सो हुंदल भाजी इन्ना सारा कुछ करके बड़े काम तरीके जरा कर लेंदे काम, उन्होंने ही आंदा जिन्होंने अपना काम आंदा होवे। हुंदल भाजी तो थैंक यू सो मच, तुसी ये फिल्म इत्थे तक लैके आए, तुहाडा बड़ा योगदान है, क्योंकि लिखी इन्होंने डायरैक्ट इन्होंने की आ, बट मैंने ये दसो भाजी इस तो पहला गुगू गिल भाजी है ना, गिप्पी भाजी सारे ने इन्होंने काम कर चुके हो, तो ये नवे बंदे किदा सोचे फिल्म की, नवे मैं सो जन्नत दिलराज नवे नवे, मैं तो चल सीनियर बंदा काम लों उदा तो मैं नवा ही हाँ। मैं ये तो यही कहूँगा कि जिदा मैं कहानी जो सुनाई ना समीत भाई ने, तो कहानी बड़ी पसंद आई, तो उन्होंने कहा भी कास्टिंग से गल आई जो यही कि गलबात चली होर भी एक्टर के नाम आए दर्शन, तो एक टाइम तो आके सू लगे भी जिदा मैं भाजी ने कहता भी, मैं भी भाजी मेरी कहानी नवे बंदे भी चलणगे जिन्हों की रुचि होवे मेरी कहानी के, ठीक है मैनू डर नहीं लगता नवे या पुराने कलाकार कलाकार होंगे हो सकता, जनरल ने पहला भी काम किया हो, राज ने भी गाने किए हुए, पर जिहड़ी एक अंदर चिनग होंगी ना जिन्होंने कहें अग, जे अंदर थोड़े जनून है तो फिर वह दिखेगा, वो पहली बार हो दसवीं बार हो दिखेगा, जिहड़ा दिखना वह दिखेगा। और वह समीर भाई ने मैं कहा भाजी देखो एक प्रोड्यूसर ली ना बहुत वड्डा हुंदा, पैसे उन्हें लाने आ, जे तुसी रिस्क लैन लई तैयार हो तो प्राण मतलब बड़े बड़े स्टारा ना तो बनाइया तो फिर आ जाओ, फिर मैं तो तैयार हाँ, तो उन्होंने वड्डा दिल करके जिहड़ा वह किया, फिर जन्नत आई, जन्नत नूं पहला चैलेंज जिहड़ा सब तो वड्डा आई पंजाबी सिख ला, और ट्यूटर तो क्लासा ला रही नाल नाल सुना रही है, ठीक आ रहा प्रॉपर जिवें कहिंदे एबीसी 1 2 3 ऊड़ा ऐड़ा वी नहीं, ऊड़ा ऐड़ा सिखिया इहनूं, और पहला जिहड़ा इहनूं पंजाबी दे विच पहला गिफ्ट मिलिया वा, जिदा आप छोटे होंगे साढ़े मतलब व्डे वडेरे फट्टी तो उड़ाड़ा लिखते सी, इनू पहली चीज़ फट्टी ही मिली ही, वो उत्ते उड़ाड़ा जरा लिखा है, वह वधिया गल। मैनू किसी थिएटर के उस्ताद ने कहा सी कहिंदे भी जिहड़े बंदे नू गुरमुखी आती है ना पंजाबी, जिसको गुरमुखी भी बोलते हैं, भी जिन्हें पंजाबी सीख ली वो दुनिया की हर लैंग्वेज फ्लूएंटली बोल सकता है, क्योंकि जिन्हें तुहाडे मसल दे टंग पंजाबी बोलने यूज होंगे किसी लैंग्वेज नहीं होंगे। सो एज एन एक्टर तुहानू पंजाबी जरूर सीखनी चाहिए, हर ही लैंग्वेज सीखो, बट पंजाबी की है कि तुहाडे अंदर वेरिएशन आती है। सो जन्नत ने पहली फिल्म ही पंजाबी की है, उदा इन्हू प्यार करते लोग दुनिया भर के, देखिए हूँ जो 70 MM ते आना ते चक्कर च सानू भी लोगों ने देख लेना भी लै भी ते काला मिस्त्री ते हुंदल भाजी। मैं उस बिच कमेंट भी आ रहे हो बाद च पढ़ता हाँ दर्शकों के, तो मैं ये बिच मैं कहना चाहना पूछना भी चाहना तुहानू, ते आप सारे जिन्हें भी मेहनत करते हैं चंगी उम्मीद ही होंगी कि फिल्म साड़ी काम करे, बट अजकल कंपटीशन बड़ा है ना, फिल्म जिहड़ियां आ वह कई चंगी फिल्म भी नहीं चलदियाँ बिल्कुल, ठीक है ते तुहानू थोड़ा रिस्क नहीं लगता? प्रोड्यूसर सुमित भाई नूं मैं पुछांगा तुहानू ऐ लगता नहीं अंदर डर तो होना भी नवे बंदियां दे गेम खेड रहे हो यार इन्ने वड्डे लैवल ते लॉन्च हो रहे आ, ठीक है? नहीं डर जिहड़ा ना पता की है, देखो डर दो तरीके दा, प्रोड्यूसर नूं डर जरूर हुंदा कि पैसा लग्गिया होया, एक डायरैक्टर की फिल्म चलती है तो चार चीज़ां होर मिलदियां, पर मैनू लगता मैं जदों भी कोई काम करदा जां मैं अपना कर्म बेस्ट करदा मैं फल दी जिहड़ी
ਚੱਕਰ ਹੁੰਦਾ ਨਾ ਵੀ ਫਲ ਮਿਲਣਾ ਵਾ ਕੀ ਮਿਲਣਾ ਕੀ ਹੋਏਗਾ ਉਹ ਸਭ ਮੈਂ ਉਸ ਪਰਮਾਤਮਾ ਤੇ ਛੱਡ ਦਿੰਦਾ ਜੇ ਮੇਰਾ ਕਰਮ ਬੈਸਟ ਹੋਏਗਾ ਨਾ ਤਾਂ ਉਹਦਾ ਫਲ ਮਿਲਣਾ ਹੀ ਮਿਲਣਾ ਵਾ ਕਿਸੇ ਵੇਲੇ ਕੀ ਹੁੰਦਾ ਕਿ ਕਰੰਟ ਨਹੀਂ ਮਿਲਦਾ ਉਹਦਾ ਫਲ ਬਾਅਦ 'ਚ ਵੀ ਮਿਲਦਾ ਕਿਉਂਕਿ ਆਪਾਂ ਨੂੰ ਬਹੁਤ ਜਲਦੀ ਹੁੰਦੀ ਆ ਅਸੀਂ ਤਾਂ ਬਾਅਦ 'ਚ ਚੀਜ਼ਾਂ ਕਰਦੇ ਹਾਂ ਪਹਿਲਾਂ ਸਾਨੂੰ ਮਿਲ ਜੇ ਉਹ ਵਾਲੇ ਚੀਜ਼ ਮੈਂ ਕਦੇ ਉਹ 'ਚ ਨਹੀਂ ਜਾਂਦਾ ਮੈਨੂੰ ਲੱਗਦਾ ਮੇਰਾ ਕਰਮ ਆ ਜਿਹੜਾ ਮੈਂ ਬੈਸਟ ਫਿਲਮ ਬਣਾਉਣੀ ਆ ਮੈਂ ਬੈਸਟ ਫਿਲਮ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਬੈਸਟ ਫਿਲਮ ਬਣਾਊਂਗਾ ਅਤੇ ਜਦੋਂ ਪਬਲਿਕ ਦੀ ਕਚਹਿਰੀ ਚੀਜ਼ ਜਾਂਦੀ ਆ ਉਹਨਾਂ ਨੇ ਸਾਡੀ ਚੀਜ਼ ਨੂੰ ਸਰਾਇਆ ਅਤੇ ਸਾਨੂੰ ਫਲ ਮਿਲ ਜਾਣਾ ਆਪਣੇ ਆਪ ਔਰ ਸਭ ਤੋਂ ਵੱਡੀ ਗੱਲ ਕੀ ਹੈ ਕਿ ਹਰ ਰੋਜ਼ ਬੰਦਾ ਕਹਿ ਰਿਹਾ ਫੇਸਬੁੱਕ 'ਤੇ ਕਹਿ ਰਿਹਾ ਇੰਸਟਾਗ੍ਰਾਮ 'ਤੇ ਕਹਿ ਰਿਹਾ ਸਿਨੇਮੇ ਤੋਂ ਦੇਖ ਕੇ ਕਹਿ ਰਿਹਾ ਕਿ ਚੇਂਜ ਹੋਣਾ ਚਾਹੀਦਾ ਨਵੇਂ ਬੰਦੇ ਆਉਣੇ ਚਾਹੀਦੇ ਆ ਠੀਕ ਹੈ ਹੁਣ ਨਵੇਂ ਬੰਦੇ ਤੁਸੀਂ ਆ ਰਹੇ ਹੋ ਸਾਰੇ ਨਵੀਂ ਕਹਾਣੀ ਆ ਰਹੀ ਆ ਨਵੀਂ ਕਾਸਟ ਆ ਰਹੀ ਆ ਅਸੀਂ ਵੀ ਥੋੜ੍ਹਾ ਜਿਹਾ ਇੱਦਾਂ ਦਾ ਰਿਸਕ ਲਿਆ ਪ੍ਰੋਡਿਊਸਰ ਸਾਹਿਬ ਨੇ ਲਿਆ ਅਤੇ ਜਿਹੜੇ ਦਰਸ਼ਕ ਆ ਉਹ ਵੀ ਥੋੜ੍ਹਾ ਜਿਹਾ ਰਿਸਕ ਲੈਣ ਜੇਬ 'ਚ ਭਾਰ ਪਾਉਣ ਸਾਡੀ ਫਿਲਮ ਦੇਖਣ ਜਾ ਕੇ ਫਿਰ ਹੀ ਪਤਾ ਲੱਗ And of course, हमारी प्यारी स्टार कास्ट एक बार जोरदार तालियां हो जाए ऑल द सिंगर्स प्लीज कम एंड हमारी पूरी टीम सावा की टीम कुलचे छोले केक कटिंग सेरेमनी के लिए रेडी हो जाए बोला अगला खान साहब प्लीज आप भी आ जाए आशीष साहब प्लीज ज्वाइन प्लीज सर वाओ एंड आई वुड रिक्वेस्ट कुलचे छोले 11 मजा आ गया काशी भाई मजा आ गया Sir, please. Jannat is also coming, and track chala rahe hain kulche chole ka. Let's take the pictures and post it on social media by using our hashtag kulche chole. Woohoo! Kya baat hai bhai? Punjab se pehle badhaiyan. ਬਹੁਤ ਬਹੁਤ ਔਰ ਅੱਜ ਲਾਂਚ ਹੋਇਆ ਤੁਹਾਡਾ ਬੜਾ ਜ਼ਬਰਦਸਤ ਗਾਣਾ ਕੁਲਚੇ ਛੋਲੇ ਦਾ ਅਤੇ ਕੀ ਵਿਚਾਰ ਨੇ ਕੀ ਸੋਚ ਔਰ ਕਿਵੇਂ ਬਣਾਇਆ ਕੀ ਸੋਚ ਕੇ ਬਣਾਇਆ ਜਿਹੜੀ ਇਹ ਮੂਵੀ ਹੈ ਇਹ ਅੱਜ ਦੇ ਯੂਥ ਦੀ ਮੂਵੀ ਹੈ ਅਤੇ ਜੋ ਅਸੀਂ ਆਪਣੇ ਕਾਲਜਾਂ ਨੂੰ ਖਾਲੀ ਕਰਕੇ ਬਾਹਰ ਚੱਲੇ ਹਾਂ ਨਾ ਸੋਹਣੇ ਸੋਹਣੇ ਮੁੰਡੇ ਨਹੀਂ ਵੇਖਣਦੇ ਉੱਥੇ ਨਾ ਕੁੜੀਆਂ ਪੱਗਾਂ ਗੁੰਮ ਗਈਆਂ ਕਾਲਜਾਂ 'ਚ ਰੌਣਕਾਂ ਲੱਗਣਾ ਹਟ ਗਈਆਂ ਸਾਰੇ ਬਾਹਰ ਭੱਜ ਰਹੇ ਕੰਮ ਨੂੰ ਹੈ ਨਾ ਇੱਕ ਕੰਮ ਦੇ ਮੂਵੀ ਹੈ ਇਹਦੇ ਵਿੱਚ ਕੈਰੈਕਟਰ ਕੰਮ ਕਰਦਾ ਵਿਖਾਇਆ ਗਿਆ ਅਤੇ ਇਹਦੇ ਵਿੱਚ ਪੜ੍ਹਿਆ ਲਿਖਿਆ ਜਿਹੜਾ ਨੌਜਵਾਨ ਹੈ ਉਹ ਦਿਖਾਇਆ ਗਿਆ ਕਿ ਡਿਗਰੀਜ਼ ਐਡਾ ਥੱਬਾ ਅਤੇ ਨੌਕਰੀ ਇੱਕ ਵੀ ਨਹੀਂ ਅਤੇ ਜਦੋਂ ਕਿਸੇ ਬਿਜ਼ਨਸ ਬਾਰੇ ਸੋਚਦਾ ਪੈਸੇ ਨਹੀਂ ਹੈਗੇ ਛੋਟਾ ਖੋਲ੍ਹਣਾ ਨਹੀਂ ਨੌਕਰੀ 'ਤੇ ਨਖਰਾ ਫਸਦਾ ਤਾਂ ਉੱਥੇ ਹੀ ਹੈ ਨਾ ਬੰਦਾ ਡੁੱਬੀ ਤਾਂ ਜਸਾਨ ਆਇਆ ਅਤੇ ਗੱਲ ਇਹ ਹੈ ਕਿ ਇਹ ਗਾਣੇ ਦੇ ਵਿੱਚ ਜਿਹੜੀਆਂ ਚੀਜ਼ਾਂ ਦੱਸੀਆਂ ਗਈਆਂ ਨੇ ਜਿਵੇਂ ਕੁਲਚੇ ਛੋਲੇ ਜਿਹੜਾ ਨਾਮ ਸੀ ਨਾ ਆਪਾਂ ਖਾਣ ਨੂੰ ਤਾਂ ਬੜਾ ਕਹਿੰਦੇ ਹਾਂ ਵੀ ਯਾਰ ਬੜੇ ਸਵਾਦ ਨੇ ਕਿਸੇ ਨੂੰ ਦੱਸਣ ਨੂੰ ਜੇ ਕੋਈ ਪੁੱਛੂਗਾ ਮੂਵੀ ਦਾ ਨਾਮ ਕਿ ਕੁਲਚੇ ਛੋਲੇ ਇਹ ਕਿਉਂ ਰੱਖਿਆ ਪਹਿਲਾ ਸਵਾਲ ਅਤੇ ਸਾਡੀ ਚੀਜ਼ ਲੋਕਾਂ ਤੱਕ ਜੇ ਪਹੁੰਚਾਉਣੀ ਹੈ ਪੀਜ਼ਾ ਇਟਾਲੀਅਨਸ ਨੇ ਇੱਥੇ ਲਿਆਂਦਾ ਤਾਂ ਸਾਡੇ ਕੁਲਚੇ ਬਾਹਰ ਕਿਉਂ ਨਹੀਂ ਜਾ ਸਕਦੇ ਭਾਈ ਵੈਰੀ ਗੁੱਡ ਕੀ ਸਾਡੇ ਕੋਈ ਸਾਡੇ ਫੀਤੀਆਂ ਨਹੀਂ ਲੱਗੀਆਂ ਉਹਨਾਂ ਦੇ ਕਿ ਜ਼ਿਆਦਾ ਲੱਗੀਆਂ ਬਸ ਇਹੀ ਘਰ ਦਾ ਜੋਗੀ ਜੋਗੜਾ ਅਤੇ ਬਾਹਰਲਾ ਜੋਗੀ ਸਿੱਧ ਵਾਲੀ ਗੱਲ ਨਾ ਉਹ ਉਹਨੂੰ ਥੋੜ੍ਹਾ ਤੋੜਨ ਦੀ ਚੀਜ਼ ਕੀਤੀ ਹੈ ਵੀ ਜੋ ਇੱਥੇ ਹੈ ਨਾ ਜਿਹੜੀ ਮਿੱਟੀ ਇੱਥੇ ਜ਼ਰਖੇਜ਼ ਆ ਉੱਥੇ ਜਿਹੜੇ ਫੁੱਲਾਂ 'ਚ ਇੱਥੇ ਖੁਸ਼ਬੂ ਆ ਨਾ ਉੱਧਰ ਨਹੀਂ ਹੈਗੀ ਠੰਡੇ ਮੁਲਕਾਂ 'ਚ ਜਿਹੜੀ ਸਬਜ਼ੀਆਂ 'ਚ ਇੱਥੇ ਸਵਾਦ ਆ ਉੱਧਰ ਨਹੀਂ ਹੈਗਾ ਭਾਅ ਜੀ ਪੰਜਾਬੀ ਜਿਹੜਾ ਸਿਨੇਮਾ ਵਾ ਉਹਦੇ ਵਿੱਚ ਇਹੀ ਬਹੁਤ ਜ਼ਿਆਦਾ ਟ੍ਰੈਂਡ ਆ ਕਿ ਕੈਨੇਡਾ ਤੋਂ ਮਾਈਗ੍ਰੇਟ ਇੱਥੇ ਪੰਜਾਬ ਅਤੇ ਪੰਜਾਬ ਤੋਂ ਕੈਨੇਡਾ ਕੈਨੇਡਾ ਤੋਂ ਜਾਂ ਯੂਕੇ ਹੋ ਗਿਆ ਤੁਸੀਂ ਸਾਰੀ ਮੂਵੀ ਉੱਥੇ ਹੀ ਇੰਡੀਆ ਦੇ ਵਿੱਚ ਹੀ ਬਣਾਈ ਹੈ ਜਾਂ ਕੋਈ ਬਾਹਰ ਦੇ ਸੀਨੀ ਨਹੀਂ ਜੀ ਨਹੀਂ ਇਹ ਸਾਰੀ ਇੰਡੀਆ 'ਚ ਹੀ ਸ਼ੂਟ ਹੋਈ ਹੈ ਅਤੇ ਇਹਦੇ ਨਾਲ ਇੱਕ ਤਾਂ ਤੁਸੀਂ ਇਹ ਸੋਚੋ ਵੀ ਇੱਥੇ ਸ਼ੂਟ ਹੋਣ ਨਾਲ ਕਿੰਨਿਆਂ ਦਾ ਰੁਜ਼ਗਾਰ ਖੁੱਲ੍ਹਿਆ ਕਿੰਨਿਆਂ ਨੂੰ ਕੰਮ ਮਿਲਿਆ ਅਸੀਂ ਉੱਧਰ ਜਾ ਉੱਧਰ ਜਾ ਕੇ ਮੂਵੀ ਬਣਾਉਣਾ ਇਸ ਡਿਫਰੈਂਟ ਕੋਨਸੈਪਟ ਆ ਉੱਥੇ ਜਾਓ ਤੁਸੀਂ ਬਣਾਓ ਉਹ ਚੀਜ਼ ਵੱਖਰੀ ਹੈ ਪਰ ਇੱਥੇ ਵੀ ਬੜੀਆਂ ਚੀਜ਼ਾਂ ਨੇ ਲੁਕੀਆਂ ਜਿਹੜੀਆਂ ਅਸੀਂ ਲੋਕਾਂ ਨੂੰ ਵਿਖਾ ਸਕਦੇ ਹਾਂ ਅਸੀਂ ਗੁਰੇਜ਼ ਪਤਾ ਨਹੀਂ ਕਿਹੜੀ ਗੱਲੋਂ ਕਰਦੇ ਹਾਂ ਵੀ ਸਾਡੀ ਚੀਜ਼ ਮਾੜੀ ਹੋਣੀ ਹੈ ਲੋਕਾਂ ਨੂੰ ਨਹੀਂ ਐਕਸੈਪਟ ਹੋਣੀ ਪਰ ਕਿਉਂ ਨਹੀਂ ਹੋਣੀ ਸਾਨੂੰ ਸ਼ੱਕ ਹੈ ਆਪਣੇ ਆਪ 'ਤੇ ਪਤਾ ਨਹੀਂ ਕੀ ਚੀਜ਼ ਹੈ ਡਾਕਟਰ ਸਾਹਿਬ ਜਿਹੜੇ ਤੁਹਾਡੇ ਹੀਰੋ ਨੇ ਬੜੇ ਇਨੋਸੈਂਟ ਨੇ ਔਰ ਉਹਨਾਂ ਦੇ ਬੜੀ ਫੀਲਿੰਗਸ ਨੇ ਅਤੇ ਮੈਂ ਇਹ ਸਮਝਦਾ ਕਿ ਉਹਨਾਂ ਨੇ ਆਪਣੀ ਰੂਹ ਨਾਲ ਗਾਣਾ ਵੀ ਗਾਇਆ ਨਾਲ ਪਰਫਾਰਮ ਵੀ ਕੀਤਾ ਅਤੇ ਪੰਜਾਬ ਨਾਲ ਜੁੜੇ ਵੀ ਨੇ ਤੁਸੀਂ ਜਿਸ ਵਕਤ ਡਾਇਰੈਕਸ਼ਨ ਜਾਂ ਰਾਈਟਰ ਜਾਂ ਇਹ ਚੀਜ਼ ਵਾਸਤੇ ਤੁਸੀਂ ਇਹਨਾਂ ਨੂੰ ਫਰੇਮ 'ਚ ਰੱਖਿਆ ਕਿ ਇਹ ਇਹ ਰੋਲ ਅਦਾ ਕਰ ਸਕਦੇ ਨੇ ਇਹ ਜਿਹੜੀ ਗੱਲ ਸ਼ੁਰੂ ਹੁੰਦੀ ਆ ਤਾਂ ਤੁਹਾਡੇ ਅੰਦਰ ਜਿਹੜਾ ਫੁਰਨਾ ਪਹਿਲਾਂ ਆਉਂਦਾ ਕਹਾਣੀ ਆਉਂਦੀ ਆ ਤਾਂ ਮੇਰਾ ਜਿਹੜਾ ਸ਼ਹਿਰ ਆ ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਹੈ ਅਤੇ ਅੰਮ੍ਰਿਤਸਰ ਦੇ ਲੋਕ ਕਹਿੰਦੇ ਆ ਵੀ ਅੰਮ੍ਰਿਤਸਰ ਦੀ ਹਰ ਗੱਲ ਮਸ਼ਹੂਰ ਆ ਅੰਮ੍ਰਿਤਸਰ ਦੀ ਕਮੇਡੀ ਮਸ਼ਹੂਰ ਆ ਅੰਮ੍ਰਿਤਸਰ ਦੇ ਕੁਲਚੇ ਪਾਪੜ ਵੜੀਆਂ ਸਭ ਮਸ਼ਹੂਰ ਆ
ਤੇ ਮੈਂ ਉੱਥੋਂ ਦਾ ਜੰਮਿਆ ਪਲਿਆ ਤੇ ਮੈਨੂੰ ਲੱਗਦਾ ਸੀ ਜਦੋਂ ਕੋਈ ਆਉਂਦਾ ਸੀ ਤੇ ਅਸੀਂ ਪੁੱਜ ਕੇ ਜਾਂਦੇ ਯਾਰ ਤੈਨੂੰ ਆ ਜਾ ਹਾਰ ਬਾਜ਼ਾਰ ਦੀ ਲੱਸੀ ਪਾਉਂਦੇ ਆ ਆ ਜਾ ਤੈਨੂੰ ਕੁਲਚੇ ਖਵਾਉਂਦੇ ਆ ਆ ਜਾ ਤੇ ਮੇਰੇ ਅੰਦਰ ਨਾ ਇੱਕ ਦਿਨ ਰੱਬ ਵੱਲੋਂ ਇੱਕ ਆਈਡੀਆ ਆਇਆ ਉਹ ਆਈਡੀਏ ਨੂੰ ਮੈਂ ਜਦੋਂ ਕਹਾਣੀ ਬਣਾਈ ਤੇ ਕਹਾਣੀ ਇੰਨੀ ਖੂਬਸੂਰਤ ਬਣ ਗਈ ਮੈਂ ਜਾ ਕੇ ਸੁਨੀਤ ਭਾਈ ਨੂੰ ਕਿਹਾ ਵੀ ਤੁਹਾਨੂੰ ਇਹ ਕਹਾਣੀ ਸੁਣਾਉਂਦੀ ਹਾਂ ਮੈਂ ਜਦੋਂ ਕਹਾਣੀ ਸੁਣਾਈ ਤੇ ਕਹਿੰਦੇ ਵੀ ਯਾਰ ਇਹ ਫਿਲਮ ਆਪਾਂ ਕਰਾਂਗੇ ਤੇ ਨਾਲ ਹੀ ਸ਼ੁਰੂ ਹੋਇਆ ਕੰਮ ਫਿਰ ਜਦੋਂ ਸ਼ੁਰੂ ਹੋਇਆ ਤੇ ਉਹ ਕਹਿੰਦੇ ਵੀ ਤੂੰ ਕੀ ਸੋਚਦਾ ਮੈਂ ਕਹਿੰਦੀ ਮੈਂ ਸੋਚਦਾ ਮੇਰੀ ਕਹਾਣੀ ਨੂੰ ਕੋਈ ਸਟਾਰ ਨਾ ਮਿਲੇ ਮੇਰੀ ਕਹਾਣੀ ਨੂੰ ਕੋਈ ਕਲਾਕਾਰ ਮਿਲ ਜਾਵੇ ਵੀ ਜਿਹੜਾ ਸਮਝੇ ਇਮੋਸ਼ਨ ਕਿਉਂਕਿ ਕਹਾਣੀ ਦੇ ਵਿੱਚ ਇੱਦਾਂ ਦੀ ਪਰਿਸਥਿਤੀਆਂ ਵੀ ਕਿ ਬੰਦਾ ਕੱਪੜੇ ਰੇਹੜੀ ਤੋਂ ਖਰੀਦ ਕੇ ਵੀ ਪਾ ਰਿਹਾ ਵਾ ਫੜੀ ਤੋਂ ਖਰੀਦ ਕੇ ਕੱਪੜੇ ਪਾ ਰਿਹਾ ਔਰ ਬੇਰੁਜ਼ਗਾਰ ਆ ਧੱਕੇ ਖਾ ਰਿਹਾ ਵਾ ਠੀਕ ਹੈ ਨਾ ਉਹ ਸਾਰੀਆਂ ਚੀਜ਼ਾਂ ਮੈਂ ਕਿਹਾ ਕਿਤੇ ਇਹ ਨਾ ਹੋਏ ਵੀ ਹੋਰ ਕੋਈ ਬੰਦਾ ਕਹੋ ਮੈਂ ਤਾਂ ਇੱਦਾਂ ਕਰਨਾ ਨਹੀਂ ਅਤੇ ਇਸ ਕਰਕੇ ਮੈਨੂੰ ਲੱਗਿਆ ਵੀ ਮੈਂ ਕਿਹਾ ਭਾਅ ਜੀ ਕਹਿੰਦੇ ਵੀ ਦਰਾਜ ਕਿਵੇਂ ਆ ਅਤੇ ਦਰਾਜ ਨਾ ਮਿਲੇ ਫਿਰ ਗੱਲਬਾਤ ਹੋਈ ਇਹਨੇ ਮਿਹਨਤ ਬਹੁਤ ਕੀਤੀ ਥੋੜ੍ਹਾ ਜਿਹਾ ਪਹਿਲਾਂ ਜ਼ਿਆਦਾ ਹੈਲਦੀ ਸੀ ਅਤੇ ਮੈਂ ਕਿਹਾ ਵੀ ਅਸੀਂ ਬਾਹਰ ਸ਼ੂਟ ਕਰਦੇ ਸੀ ਮੇਰੇ ਦਿਮਾਗ 'ਚ ਆ ਗਿਆ ਮੈਂ ਕਿਹਾ ਤੂੰ ਮਹੀਨੇ ਕੁ ਬਾਅਦ ਮਿਲ 10 ਕਿਲੋ 15 ਕਿਲੋ ਘੱਟ ਕਰਕੇ ਫਿਰ ਦੇਖਦੇ ਹਾਂ ਅਤੇ ਇਹਨੇ ਮਿਹਨਤ ਕੀਤੀ ਦੇਖਿਆ ਮੈਨੂੰ ਆ ਕੇ ਮੈਂ ਫਿਰ ਕਿਹਾ ਮੈਂ ਕਿਹਾ ਭਾਅ ਜੀ ਭਾਅ ਜੀ ਅਸੀਂ ਗਾਣੇ ਦਾ ਦੇਖਿਆ ਵੀ ਅੱਜ ਵਾਕਈ ਜਚਿਆ ਰਾਜ ਵਾਕਈ ਜਚਿਆ ਪੰਜਾਬੀ ਪੰਜਾਬੀ ਗੱਲਬਾਤ ਆ ਰਹੀ ਹੈ ਪੰਜਾਬੀ ਜੱਚਦੇ ਜਿਹੜਾ ਗਾਣਾ ਸੀ ਅਸੀਂ ਮੈਂ ਦੱਸਣਾ ਚਾਹੁੰਦਾ ਕਿ ਮੈਂ ਜਿਹੜਾ ਵਿਜ਼ਨ ਸੀ ਪੰਜਾਬੀ ਜੱਚਦੇ ਦਾ ਅਤੇ ਉਹ ਵਿਜ਼ਨ ਇੱਦਾਂ ਵੱਡਾ ਸੀ ਕਿ ਮੈਨੂੰ ਕਹਿੰਦੇ ਕੀ ਹੋਣਾ ਚਾਹੀਦਾ ਮੈਂ ਕਿਹਾ ਆਪਾਂ 1000 ਭੰਗੜੇ ਵਾਲੇ ਲੈ ਲਈਏ ਮੁੰਡੇ ਕੁੜੀਆਂ ਅਸੀਂ ਜਦੋਂ ਸਰਚ ਕਰਨੀ ਸ਼ੁਰੂ ਕੀਤੀ ਪੰਜਾਬੀ ਜੱਚ ਲਈ 1000 ਮੁੰਡੇ ਕੁੜੀਆਂ ਇਕੱਠੇ ਕਰਨੇ ਬਹੁਤ ਮੁਸ਼ਕਲ ਸੀ ਸਰਚ ਕਰਦੇ ਕਰਦੇ ਤੁਸੀਂ ਇਹ ਦੇਖੋ 3 ਮਹੀਨਿਆਂ 'ਚ ਵੀ ਸਾਡੇ 1000 ਮੁੰਡਾ ਕੁੜੀ ਨਹੀਂ ਭੰਗੜੇ ਵਾਲਾ ਹੋ ਰਿਹਾ ਫਿਰ ਅਸੀਂ 250 ਮੁੰਡਾ ਕੁੜੀ ਜਿਹੜਾ ਅਸੀਂ ਔਨ ਪਲੇਸ ਲੈ ਕੇ ਆਇਆ ਪੰਜਾਬੀ ਗਾਣੇ ਦੇ ਵਿੱਚ ਪੰਜਾਬੀ ਜੱਜ ਦੇ ਵਿੱਚ 250 ਮੁੰਡੇ ਭਾਜੀ 250 ਲੱਭਣ ਦੀ ਕੀ ਲੋੜ ਸੀ ਐਡੀ ਸੋਹਣੀ ਕੁੜੀ ਸੈਂਟਰ ਦੇ ਵਿੱਚ 1000 ਤੋਂ ਵੱਧ ਦਾ ਇਹਨਾਂ ਨੇ ਜਿਹੜੇ ਪਹਿਲੀ ਗੱਲ ਇਹਨਾਂ ਨੇ ਸੁਰ ਬੜੇ ਸੋਹਣੇ ਸੋਹਣੇ ਲਾਏ ਰਮਾਨਾ ਆਪ ਸੇ ਰਮਾਨ ਉਹਨਾਂ ਦਾ ਲਾ ਦੋ ਅਨਸਰ ਆਨ ਦੇ ਚੈੱਕ ਆਨਸਰ ਉਹਨਾਂ ਦਾ ਮਾਈਕ ਉਹਨਾਂ ਦਾ ਲਾ ਦੋ ਠੀਕ ਮੈਂ ਤੁਹਾਨੂੰ ਸਵਾਲ ਕਰ ਲਈ ਠੀਕ ਹੋ ਗਿਆ ਭਾਜੀ ਲੈ ਲਗਾਉਂਦੇ ਰਮਾਨ ਕਬੂਤਰ ਚਲਾਇਆ ਸਾਰਾ ਉਹ ਮੈਂ ਚੱਲ